Amen.
Yeah.
पूर्ण ब्रह्म की
सिद्ध है, आज नियम बंदनीय आदेश मरनीय जगत गुरु बाबा दीनदास महाराज जी के बावन भीतर अमृतमयी कल्याणकारी गुरबाणी परम कोई परम सिद्ध है, अनंत भूषक सदगुरु बंदी शोर सदगुरु भरी भाई महाराज अरुणी के वर्तमान स्वरूप वर्तमान गति से संत सुनार संत श्रोमणी संत रत्न सदगुरु की नंद आचार्य जी महाराज परम पूज परम सिद्ध है सभी वीरराज महापुरुष और सदगुरु के दरबार में शोक समाचार में आई हुई सदगुरु की लाडली प्यारी सत्संग जी आज चौधरी नंदलाल जी जो के हमारे में से बैसाखी के दिन जो है वो आत्मा विसर गई, लेकिन ये है कि जो महान आत्मा है वो पिछला कुछ कर्म करके आती है। जब इस संसार में ये जीव आता है तो इसके जो है पिछले सचित कर्म जो है उनके अनुसार ही जो है उसको ये जीव योनि मिलती है। उसके पुण्य जो है ज्यादा पुण्य हो तो उसको जो है उसका ये जीवन जो है उसमें खूब चमकता है। वो चौरी नंदलाल जी जो है बिल्कुल सारा स्वभाव और बहुत ही सहनशील सज्जन थे। उनमें जो है इस संसार में आकर जो है जो बड़ा मान पाया, चार दफा तो ये इस संसद में जो है एमएलए बने और जो है चीफ पार्लियामेंट्री सेक्रेटरी का पदा भी उनको प्राप्त हुआ। तो ये है उसके पुण्यों का कर्म, लेकिन उसमें सब में सबसे बड़ी यही बात थी कि उसको जो है सबसे जो है अधीनता से दान को अधीनता को विमान देने को दान है लेने को है नाम। ये चार बातें जो है महाराज कहते हैं कि जिसने करना है उसको जो है अधीनता आती है, जिसका समा मारा आता है वो मान लिया जाता है, लेकिन देने को तो जो है दान है देने को है नाम। ये उस जो है चौरी नंदलाल का जीवन बड़ा बहुत ही साधारण था, तो इसलिए उसने जो है इस दुनिया में आकर बड़ा मान पाया। मैं उसके जो है समय पर जो है इतना ही कहते हुए उसको जो है श्रद्धांजलि अर्पांजलि पुष्पांजलि अर्पित करता हूँ। बोले श्री वंदी शोर महाराज की जय, श्री सदगुरु भरी भाई महाराज की जय। कबीर संत बड़े परमात्मा गण बहुत बहुत धन्यवाद पूज्य ब्रह्मचर्य जी का। तेजस्वी महाराज जी के आगे के अनुसार चौधरी लाल जी लखी जी एक मिनट ले आप स्थान पे बैठे हुए ना। मैं समझता कि एक ऐसे इंसान जिन्होंने अपना सारा जीवन ईमानदारी लोगों की सेवा के लिए लगाया, चंगी सोच लोगों को भी उन्होंने जीवन बारे जो गल की जाती है तो कोई कहता है कि वह 20 साल जी राजनीति उन्होंने 20 साल लगातार जो विश्वास से जो उत्ते गुरुआ का आशीर्वाद से यही एक मुख्य कारण से जी बदौलत वो इन्ना लंबा समा
ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰ ਸਕੇ। ਮੈਂ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ, ਜਿੱਥੇ ਉਸ ਵਿਛੜੀ ਹੋਈ ਆਤਮਾ ਨੂੰ ਪਰਮਾਤਮਾ ਅੱਗੇ ਅਰਦਾਸ ਕਰਦਾ ਆਪਣੇ ਚਰਨਾਂ 'ਚ ਨਮਾਜ਼ ਪੜ੍ਹੇ, ਉੱਥੇ ਹੀ ਅਰਦਾਸ ਕਰਦਾ ਕਿ ਜੋ ਪੂਰੇ ਇਲਾਕੇ ਨੂੰ ਇੰਨੀ ਵੱਡੀ ਘਾਟ ਹੋਈ ਹੈ, ਦੁੱਖ ਹੋਇਆ, ਉਹ ਪਰਮਾਤਮਾ ਲੋਕਾਂ ਨੂੰ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਸਹਿਣ ਕਰਨ ਦਾ ਵਰ ਬਖਸ਼ੇ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ। ਰਿਸ਼ਤਾ ਬਣਿਆ ਕਿ ਇੱਕ ਬਾਪ ਬੇਟੇ ਵਾਲਾ ਪੂਰੇ ਪਰਿਵਾਰ ਦੇ ਨਾਲ ਉਹਨਾਂ ਨਾਲ ਮੇਰਾ ਸਹਿਯੋਗ ਸਹਿਚਾਰ ਬਣਿਆ। ਇਹ ਉਹਨਾਂ ਦੀ ਬੜੀ ਵੱਡੀ ਜਿਹੜੀ ਸ਼ਖਸੀਅਤ ਦੇ ਮਾਲਕ ਸੀ। ਕਿਸੇ ਸ਼ਾਇਰ ਨੇ ਲਿਖਿਆ, ਕੁਛ ਲੋਕ ਅਜਿਹੇ ਹੁੰਦੇ ਨੇ ਜੋ ਪਲ ਪਲ ਕੀਤੇ ਆਉਂਦੇ ਨੇ, ਖੁਸ਼ੀ ਕਮੀ ਦੇ ਮੌਕੇ ਤੇ ਯਾਦਾਂ ਦਾ ਹਿੱਸਾ ਪਾਉਂਦੇ ਨੇ, ਕੁਛ ਮਰ ਕੇ ਜੰਮ ਕੇ ਮਰਿਆ ਵਰਗੇ ਨੇ, ਕੁਛ ਮਰ ਕੇ ਜਿਉਣਾ ਚਾਹੁੰਦੇ ਨੇ। ਵਾਹ ਦੁਨੀਆਂ ਦੇ ਲੋਕੋ, ਇਹ ਖੇਡ ਹੈ ਸਾਰੀ ਕਰਮਾਂ ਦੀ। ਕੁਛ ਲੋਕੀ ਬੂਟੇ ਪੁੱਟਦੇ ਨੇ, ਕੁਛ ਲੋਕੀ ਬੂਟੇ ਲਾਉਂਦੇ। ਬੂਟੇ ਲਾਉਣ ਵਾਲਿਆਂ ਦੇ ਵਿੱਚ ਚੌਧਰੀ ਨੰਦ ਲਾਲ ਜੀ ਇੱਕ ਮੋਹਰੀ ਬਣ ਕੇ ਜਿੱਥੇ ਲਗਾਤਾਰ 20 ਸਾਲ ਔਰ ਇਮਾਨਦਾਰੀ ਨਾਲ, ਤਨਦੇਹੀ ਨਾਲ, ਪਰਮਾਤਮਾ ਦੀ ਸਮਰਤੀ ਨਾਲ ਗੁਰੂ ਮਹਾਰਾਜ ਨੂੰ ਉਹਨਾਂ ਦੀ ਇੰਨੀ ਹੀ ਸੇਵਾ ਪ੍ਰਵਾਨ ਸੀ। ਅੱਜ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਘਾਟਾ ਬੜਾ ਜੋ ਹਲਕੇ ਨੂੰ ਹੀ ਨਹੀਂ, ਤੇ ਉਹਨਾਂ ਨੂੰ ਆਪਣੇ ਚਰਨਾ ਕਮਲਾਂ 'ਚ ਬਖਸ਼ੇ ਔਰ ਆਪਣੇ ਚਰਨਾ ਕਮਲਾਂ ਦੇ ਵਿੱਚ ਉਹਨਾਂ ਨੂੰ ਥਾਂ ਬਖਸ਼ੇ। ਇਹਨਾਂ ਸ਼ਬਦਾਂ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ। ਮੁਕੱਦਸ ਜੋਬ ਦੇ ਵਿੱਚ ਵੀ ਸਮਾਜ ਸੇਵੀ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਵੇਂ ਸਕੱਤਰ ਸਾਹਿਬ ਬੋਲ ਰਹੇ ਸਨ, ਵਿੱਚ ਦੁਨੀਆਂ ਸੇਵ ਕਮਾਈ ਹੈ ਤਾਂ ਡਰ ਕੇ ਵੈਸਲ ਪਾਈ ਹੈ। ਚੰਗੇ ਕੰਮ ਕਰਕੇ ਜੋ ਇਨਸਾਨ ਜਾਂਦਾ ਹੈ, ਫਿਰ ਉਸ ਤੋਂ ਬਾਅਦ ਗੁਰਬਾਣੀ 'ਚ ਲਿਖਿਆ ਗੁਰਮੁਖ ਜਨ ਵਿਸਤਾਰ ਡਰ ਕੇ ਚੱਲਿਆ, ਸੱਚੀ ਡਰ ਕੇ ਜਾਣੇ ਸੱਚਾ ਪਟਵਲਿਆ। ਇਹ ਅਵਸਥਾ ਉਹਨਾਂ ਇਨਸਾਨਾਂ ਦੀ ਹੈ ਜਿਹੜੇ ਸਮਾਜ ਨੂੰ ਮਕਬੂਲ ਹੁੰਦੇ ਆਪਣੇ ਕੰਮਾਂ ਕਰਕੇ। ਮੇਰਾ ਲੰਮਾ ਵਾਸਤਾ ਰਿਹਾ, ਮੇਰੇ ਕੋਲ ਹਰੀ ਨਾਰਾਇਣ ਜੀ ਦੇ ਸਕੇ ਭਰਾਵਾਂ ਵਾਂਗੂ ਸਨ। ਜਦੋਂ ਇਹਨਾਂ ਦੀ ਇਲੈਕਸ਼ਨ ਹੋਣੀ ਤਾਂ ਉਹਨਾਂ ਨੇ ਘਰ ਤੋਂ ਮੇਰਾ ਬੋਲਿਆ, ਜਿਸ ਤਰ੍ਹਾਂ ਲੈ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਥੇ ਆ ਕੇ ਰਹਿ ਜਾਂਦੇ ਸਨ। 20 ਸਾਲ ਤੁਹਾਡੇ ਦਿਲਾਂ ਦੀ ਰਾਤ ਕੀਤਾ ਹੈ, ਅਥਾਹ ਸੇਵਾ ਕੀਤੀ ਹੈ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਰਹੇ ਹੈ, ਤਦੇ ਇੱਥੇ ਪ੍ਰੋਗਰਾਮ ਇਹ ਮਨਾਇਆ ਜਾ ਰਿਹਾ ਹੈ, ਕਿਉਂਕਿ ਭਗਤ ਸਨ ਪੱਕੇ ਔਰ ਲੋਕਾਂ ਦੇ ਵਿੱਚ ਵੀ ਬਹੁਤ ਮਕਬੂਲ ਸਨ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਉਹ ਸਰਕਾਰ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ ਹੈ, ਸੱਚੇ ਪਾਤਸ਼ਾਹ ਇਹਨਾਂ ਦੇ ਇਨਸਾਨਾਂ ਨੂੰ ਮੁੜ ਮੁੜ ਇਸ ਧਰਤੀ 'ਤੇ ਭੇਜੇ ਤਾਂ ਕਿ ਸਮਾਜ ਨੂੰ ਸਿਰ ਦਿੰਦੇ ਰਹਿਣ। ਮੈਂ ਆਪਣੇ ਵੱਲੋਂ ਹਰਿਮਨਾਰਾਇਣ ਜੀ ਦੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕਰਦਾ, ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸੀ, ਪਿੱਛੇ ਪਰਿਵਾਰ 'ਤੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਫਲ ਬਖਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਭਾਗ ਸਿੰਘ ਸ਼ੇੜੇ ਜੀ ਦਾ ਹੁਣ ਸ਼੍ਰੀ ਮਹਾਰਾਜ ਦੇ ਅੱਗੇ ਅਨੁਸਾਰ ਸ਼੍ਰੀ ਭੀਮਾ ਜੀ ਉਹ ਵੀ ਇੱਕ ਮਿੰਟ ਲਈ ਦਰਬਾਰ 'ਚ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਭੀਮਾ ਜੀ ਹਾਜ਼ਰ ਹੋਏ ਹੈ। ਅੱਜ ਅਸੀਂ ਚੌਧਰੀ ਨੰਦ ਲਾਲ ਜੀ
ਜਿਹੜੇ ਕਿ ਸਾਡੇ ਹਰਮਨ ਪਿਆਰੇ ਨੇਤਾ ਸੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਮੌਕੇ ਇੱਕ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਇਕੱਠੇ ਹੋਏ ਹਾਂ। ਪਰ ਇਹ ਪਰਮਾਤਮਾ ਦਾ ਭਾਣਾ ਜਿਹੜਾ ਕਦੇ ਟਾਲਿਆ ਨਹੀਂ ਜਾ ਸਕਦਾ। ਰਾਵਣ ਜਿਹਨੂੰ ਕਹਿੰਦੇ ਸੀ ਕਾਲ ਆਪਣੇ ਮੰਜੇ ਦੇ ਨਾਲ ਬੰਨਿਆ, ਉਹ ਵੀ ਨਾ ਕਾਲ ਸਕਿਆ, ਰਾਕਸ਼ ਰਾਕਸ਼ ਵਰਗੇ ਵੀ ਕਾਲ ਨਾ ਸਕੇ। ਸੋ ਉਸ ਭਾਣੇ ਨੂੰ ਮੰਨਣਾ ਹੀ ਇੱਕ ਹੱਲ ਹੈ। ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਮੈਂ ਇੱਕੋ ਗੱਲ ਕਹੂੰਗਾ ਕਿ ਚੌਧਰੀ ਨੰਦ ਲਾਲ ਜੀ ਨੇ ਆਪਣੀ ਇਮਾਨਦਾਰੀ ਦੇ ਨਾਲ ਅੰਥਕ ਤੇ ਲੰਮਾ ਜਗ ਸੇਵਾ ਕੀਤੀ। ਇਸ ਘਰ ਦੇ ਅਨੰਤ ਸੇਵਕ ਰਹੇ, ਇਸ ਘਰ ਦਾ ਹਮੇਸ਼ਾ ਵੋਟ ਆਸਰਾ ਵੀ ਉਹਨਾਂ ਦੇ ਰਿਹਾ ਤੇ ਉਹਨਾਂ ਨੇ ਆਪਣੀ ਸਿਆਸਤ ਤੋਂ ਵੀ ਉੱਪਰ ਉੱਠ ਕੇ ਸਰਕਾਰੀ ਗੱਡੀਆਂ ਦੇ ਉੱਤੇ ਰਾਜ ਕਰਨਾ ਕੋਈ ਵੱਡੀ ਗੱਲ ਨਹੀਂ, ਲੇਕਿਨ ਲੋਕਾਂ ਦੇ ਮਨਾਂ ਦੇ ਅੰਦਰ ਰਾਜ ਕਰਨਾ ਬਹੁਤ ਵੱਡੀ ਗੱਲ ਹੈ। ਚੌਧਰੀ ਨੰਦ ਲਾਲ ਜੀ ਨੇ ਸਾਡੇ ਸਾਰਿਆਂ ਦੇ ਮਨਾਂ ਦੇ ਉੱਤੇ ਰਾਜ ਕੀਤਾ। ਸੋ ਉਹਨਾਂ ਦੀ ਅੱਜ ਅੰਤਮ ਅਰਦਾਸ ਦੇ ਵਿੱਚ ਬੇਨਤੀ ਕਰਾਂਗਾ ਮਹਾਰਾਜ ਜੀਆਂ ਤੋਂ ਕਿ ਇਹ ਪਰਿਵਾਰ ਜਿਹੜਾ ਉਹਨਾਂ ਦਾ ਪਿੱਛੇ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਸੇਵਾ ਕਰਨ ਦੀ ਉਹੀ ਸਮਰੱਥਾ ਬਖਸ਼ੇ ਜਿਸ ਤਰ੍ਹਾਂ ਉਹਨਾਂ ਨੇ ਸੇਵਾ ਕੀਤੀ ਇਸ ਇਲਾਕੇ ਦੀ। ਧੰਨਵਾਦ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ। ਉਹ ਵੀ ਇੱਕ ਮਿੰਟ ਲਈ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਜੈ ਕਿਸ਼ਨ ਸਿੰਘ ਰੌੜੀ। ਤਰਬੇ ਤੇ ਬੈਠੇ ਮਹਾਰਾਜ ਚਾਰੇ ਜੀ, ਪੰਡਾਲ ਵਿੱਚ ਸ਼ੁਭਤ ਸਤ ਸੰਗਤ ਜੀ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਅੱਜ ਅਸੀਂ ਸਾਰੇ ਚੌਧਰੀ ਨੰਦ ਲਾਲ ਜੀ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਇਕੱਤਰ ਹੋਏ ਹਾਂ। ਮੇਰੇ ਤੋਂ ਪਹਿਲਾਂ ਵੱਖ ਵੱਖ ਬੁਲਾਰੇ ਨੇ ਚੌਧਰੀ ਸਾਹਿਬ ਦੇ ਜੀਵਨ ਬਾਰੇ ਵਿਸਤਾਰ ਦੇ ਵਿੱਚ ਚਾਨਣਾ ਪਾਈ ਹੈ। ਅੱਜ ਵੱਖ ਵੱਖ ਪਾਰਟੀਆਂ ਤੋਂ ਰਾਜਨੀਤਿਕ ਆਗੂ ਵੀ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਨੇ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਕਿ ਜੋ ਜੀਵ ਇਸ ਧਰਤੀ ਦੇ ਉੱਪਰ ਆਇਆ ਉਹਨੇ ਇੱਕ ਦਿਨ ਇੱਥੋਂ ਇੱਕ ਪੁੰਜ ਕਰ ਜਾਣਾ ਹੈ। ਪਰ ਆਪਣੇ ਜੀਵਨ ਦੇ ਵਿੱਚ ਕੀ ਪ੍ਰਾਪਤੀਆਂ ਨੇ ਸੰਸਾਰ ਦੇ ਲਈ, ਆਪਣੇ ਦੇਸ਼ ਦੇ ਲਈ, ਆਪਣੀ ਕੌਮ ਦੇ ਲਈ, ਉਹ ਹਮੇਸ਼ਾ ਹੀ ਯਾਦ ਕਰਨਯੋਗ ਗੱਲਾਂ ਰਹਿੰਦੀਆਂ ਨੇ। ਸੱਚ ਕਿਹਾ ਕਿ ਮੰਜੇ ਨੇ ਕਿ ਰਾਜਨੀਤਿਕ ਪਦਵੀਆਂ ਦੇ ਅਹੁਦੇ ਜਿੱਤਣੇ ਵੱਖਰੀ ਗੱਲ ਹੈ, ਪਰ ਲੋਕਾਂ ਦਾ ਦਿਲ ਜਿੱਤਣਾ ਇੱਕ ਵੱਖਰੀ ਗੱਲ ਹੈ। ਚੌਧਰੀ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਜਿੱਥੇ ਦੋ ਗੱਲਾਂ ਦੀ ਮੈਂ ਸਮਝਦਾ ਸਾਨੂੰ ਉਦਾਹਰਣ ਦੇ ਕੇ ਗਏ ਨੇ, ਇੱਕ ਇਮਾਨਦਾਰੀ ਤੇ ਦੂਜੀ ਵਫਾਦਾਰੀ। ਕਿਉਂਕਿ ਅਸੀਂ ਜੇਕਰ ਚੌਧਰੀ ਸਾਹਿਬ ਦੇ ਜੀਵਨ ਵੱਲ ਝਾਕ ਮਾਰੀਏ, ਵੱਖ ਵੱਖ ਸਮੇਂ ਤੇ ਵੱਖ ਵੱਖ ਸਮੀਕਰਨ ਬਣਦੇ ਨੇ, ਪਰ ਜਿੱਥੇ ਵੀ ਰਹੇ ਨੇ ਅੱਜ ਤੱਕ ਆਪਣੇ ਲੋਕਾਂ ਲਈ, ਆਪਣੀ ਪਾਰਟੀ ਲਈ ਬਿਲਕੁਲ ਵਫਾਦਾਰ ਰਹੇ ਨੇ। ਆਪਣੇ ਆਖਰੀ ਦਿਨ ਜਿਹਨਾਂ ਦੀ ਗੱਲ ਕਰਦੇ ਹਾਂ, ਜੇਕਰ ਅੱਜ ਵੀ ਉਹਨਾਂ ਨੂੰ ਉਹਨਾਂ ਦੀ ਪਾਰਟੀ ਨੂੰ ਲੋੜ ਸੀ, ਇੰਨੀ ਸਿਹਤ ਖਰਾਬ ਹੋਣ ਦੇ ਬਾਵਜੂਦ ਵੀ ਉਹ ਸਟੇਜ ਦੇ ਉੱਪਰ ਡਟੇ ਰਹੇ ਨੇ। ਔਰ ਇੱਕ ਸਾਡਾ ਮਨੁੱਖੀ ਸੁਭਾਅ ਹੈ ਕਿ ਜਦੋਂ ਅਸੀਂ ਕਿਸੇ ਦੀ ਖੁਸ਼ੀ ਵਿੱਚ ਸ਼ਾਮਿਲ ਹੁੰਦੇ ਹਾਂ ਤਾਂ ਖੁਸ਼ੀ ਵੱਧਦੀ ਹੈ, ਜੇਕਰ ਕਿਸੇ ਦੇ ਦੁੱਖ ਵਿੱਚ ਸ਼ਾਮਿਲ ਹੁੰਦੇ ਹਾਂ ਤਾਂ ਦੁੱਖ ਘਟਦਾ ਹੈ। ਅੱਜ ਜਿੱਥੇ ਚੌਧਰੀ ਸਾਹਿਬ ਨੂੰ ਆਪਣਾ ਪਰਿਵਾਰ ਨੂੰ ਹੌਸਲਾ ਦੇਣ ਆਏ ਹਾਂ, ਉੱਥੇ ਮੈਂ ਜ਼ਿਕਰ ਜ਼ਰੂਰ ਕਰੂੰਗਾ ਆਪਣੀ ਭੈਣ ਸੁਨੀਤਾ ਦਾ, ਕਿਉਂਕਿ ਮੇਰੇ ਤਾਇਆ ਜੀ ਦੀ ਬੇਟੀ ਲੱਗਦੀ ਹੈ। ਉਹਨਾਂ ਨੇ ਵੀ ਚੌਧਰੀ ਸਾਹਿਬ ਤੋਂ ਸਿੱਖ ਕੇ ਆਪਣੇ ਸਾਡੇ ਪਰਿਵਾਰ ਦਾ, ਸਾਡੇ ਲੋਕ ਦਾ, ਸਾਡੇ ਇਲਾਕੇ ਦਾ ਮਾਣ ਰੋਸ਼ਨ ਕੀਤਾ, ਕਿਉਂਕਿ ਜੋ ਸੇਵਾ ਉਹਨਾਂ ਦੇ ਪੋਤਰੇ ਰਮਨ ਨੇ ਔਰ ਅਸ਼ੋਕ ਜੀ ਨੇ ਕੀਤੀ ਹੈ ਉਹ ਸਾਡੇ ਸਾਰਿਆਂ ਲਈ ਪ੍ਰੇਰਨਾ ਸਰੋਤ ਹੈ ਕਿ ਅਸੀਂ ਇੱਦਾਂ ਹੀ ਵੱਧ ਚੜ੍ਹ ਕੇ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੀਏ। ਔਰ ਚੌਧਰੀ ਸਾਹਿਬ ਦੇ ਜੀਵਨ ਵਿੱਚ ਅੱਜ ਸਾਨੂੰ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ। ਜੇਕਰ ਇਮਾਨਦਾਰੀ ਦੇਖਣੀ ਹੋਵੇ ਜਾਂ ਵਫਾਦਾਰੀ ਦੇਖਣੀ ਹੋਵੇ ਤਾਂ ਚੌਧਰੀ ਸਾਹਿਬ ਦੇ ਜੀਵਨ ਤੋਂ ਸਾਨੂੰ ਸੇਧ ਲੈ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਅੱਜ ਪ੍ਰਭੂ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੈ, ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਉਹਨਾਂ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਬਖਸ਼ਣ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ। ਸਤਿਗੁਰਾਂ ਦੇ ਅਸਥਾਨ ਉੱਤੇ ਇਕੱਤਰ ਹੋਈ ਸਾਧ ਸੰਗਤ ਜੀਓ, ਅਸੀਂ ਅੱਜ ਬਹੁਤ ਹੀ ਮਹਾਨ ਆਤਮਾ ਚੌਧਰੀ ਨੰਦ ਲਾਲ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ ਇਕੱਤਰਿਤ ਹੋਏ ਹਾਂ। ਬੜਾ ਲੰਬਾ ਸਮਾਂ ਹੋ ਗਿਆ ਉਹਨਾਂ ਨਾਲ ਵਾਹ ਵਾਸ ਕਰਦਿਆਂ ਨੂੰ, ਉਹਨਾਂ ਨੇ ਜਿੰਨੀ ਸਮਾਜ ਦੀ ਸੇਵਾ ਕੀਤੀ ਹੈ ਉਸਨੂੰ ਵਰਣਨ ਨਹੀਂ ਕੀਤਾ ਜਾ ਸਕਦਾ। ਸਾਡਾ ਜੋ ਨਗਰ ਹੈ ਚਨਾਰਥਲ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਇੱਕ ਬਹੁਤ ਵੱਡਾ ਨਗਰ ਹੈ,
उस नगर में हर साल रामलीला के समागम से चौधरी नंद लाल जी आते और चौधरी नंद लाल जी उठे आके जो गल् सी वार्ता दल करते उस गल बयान नहीं कर सकता क्योंकि इस स्थान जुड़े होने कारण उन्होंने अंदर बहुत बड़ी श्रद्धा थी तो उन्होंने जान बहुत बड़ा सामू मुलाजमत को भी घाटा पाया है क्योंकि सामू हमेशा ही जो कि मुलाजमान दंगा की गल होंगी तो वो साढ़े जाके सरकार को बहुत सारिया मंगा भी साड़ी हाथ नारा मारते सो इन्नी बेनती करके मैं अरदास करा भगवान के वाहगुरू उन्होंने अपने चरणों में चुनाव बहुत बहुत धन्यवाद सरदार अंगद सिंह एम एल ए नवाशहर वो भी एक मिनट लिए अपने श्रद्धा के फूल भेंट करके सरदार अंगद सिंह एम एल ए हल्का नवाशहर गुरु महाराज जी की पावन हजूरी बैठे बहुत ही सत्कारयोग मेरे बुजुर्गों मेरे माताओं मेरे बहुत साथियों मैं समझता कि आप सारे बहुत ही ज्यादा दुखदी घड़ी चकत्र हुए हैं साढ़े बहुत ही सत्कारयोग चौधरी नंद लाल जी जिन्हें कि सानू सारे संजीवी विछोड़ा दे के इस दुनिया तो चले गए पिछले काफ़ी लंबे समय तो उन्होंने जिहड़ी सेहत सी वो ठीक नहीं चल रही सी पर मैं समझता कि कभी उन्होंने किसी को महसूस नहीं होने दिता कि उन्होंने सेहत किन्नी को खराब है मैं हमने बैठा सोच रहा से कि अपनी मौत तो कुछ दिन पहला तक वो लोगों च विचरते रहे ने भावें जी उन्होंने सेहत सी शरीर से इजाजत नहीं दे रहा है पर जी उन्होंने विल पावर से मैं समझता कि ना कि बड़ी स्ट्रोंग होगी नहीं तो बंदा एक दिन भी बंदे बुखार होगी तो घर बाहर निकलने का दिल नहीं करता तो मैं समझता कि अज ये लोग तुम सारे इतने आए हो बड़ी गिनती च सिर्फ इस करके आए हो क्योंकि चौधरी साहब ने लंबा समा अपनी जिंदगी का थोड़ी सेवा वास्ते उन्होंने लाए लंबा समा उन्होंने मला चौर इलाके की जोड़ा नुमाइंदगी की तुम उन्होंने मान बख्शा और मैं समझता कि वो एक यहोजे सियासत जान से जिन्हें कि अपने मन कोई इतना की कोई रणक नहीं रखते से बड़े फ्लैक्सीबल जे इंसान से क्योंकि मेरे पिता जी ना भी उन्होंने सेवा करने का मौका मिले विधानसभा जाने का मौका मिले सो मैं अज इस मौके पर मैं कोई बहुत लंबा लैक्चर नहीं दूंगा सर मैं परमात्मा को यही अरदास करूँगा कि जी पिछली रूह है उन्होंने अपने चंगा च नवास बख्शन और पिछले भगवान को पाणा मन का बल बख्शन सत साहेब सत साहेब सत साहेब पर मैं देखा खुंडे तक उन्होंने पोते
ਉਹਦੇ ਨਾਲ ਰਹੇ 24 ਘੰਟੇ ਨਾਲ ਸੇਵਾ ਕੀਤੀ, ਪਰ ਟਾਈਮ ਨੂੰ ਕਦੇ ਕੁਛ ਨਹੀਂ ਕਰ ਸਕਿਆ। ਕਹਿੰਦੇ ਵੀ ਉਹਦੇ ਮਨ ਦੇ ਮੰਡਲਾ ਕਦੇ ਜਨਮ ਤੋਂ ਪਹਿਲਾਂ ਮੌਤ ਨਹੀਂ ਜਾਂਦੀ, ਕਿਸ ਕਾਰਨ ਕਦੋਂ ਹੋਣੀ, ਕਿੱਥੇ ਹੋਣੀ, ਜਗ੍ਹਾ ਔਰ ਸਥਾਨ ਜਿਹੜਾ ਹੈਗਾ ਉਹ ਵੀ ਨਿਸ਼ਚਿਤ ਹੈਗਾ। ਇਸ ਲਈ ਸਾਨੂੰ ਅੱਜ ਸੇਧ ਲੈਣਾ ਚਾਹੀਦਾ, ਜੇ ਕਿਸੇ ਪਰਿਵਾਰ ਵਿੱਚ ਐਸੀ ਕਸ਼ਟ ਆ ਜਾਵੇ ਤਾਂ ਜਿਸ ਤਰ੍ਹਾਂ ਚੌਵੀ ਨੰਦਲਾਲ ਦੇ ਪਰਿਵਾਰ ਨੇ ਸੇਵਾ ਕੀਤੀ ਹੋਈ, ਅੱਜ ਸਾਨੂੰ ਸੇਧ ਲੈ ਕੇ ਜਾਣਾ ਚਾਹੀਦਾ, ਇਸ ਤਰ੍ਹਾਂ ਸੇਵਾ ਕਰਨੀ ਚਾਹੀਦੀ। ਬਾਕੀ ਚੌਵੀ ਨੰਦਲਾਲ ਜੀ ਠੇਕੇਦਾਰੀ ਦੇ ਵਿੱਚ ਤਾਂ ਬੁਲੰਦੀਆਂ 'ਤੇ ਗਏ, ਜੇ ਸਿਆਸਤਵਾਜ ਦੇ ਤਾਂ ਬੁਲੰਦੀਆਂ 'ਤੇ ਗਏ, ਤਾਂ ਉਹਨਾਂ ਨੇ ਜਿੱਥੇ ਵੀ ਗਏ ਉੱਥੇ ਆਪਣਾ ਨਾਮ ਕਮਾਇਆ ਹੈ। ਜ਼ਿੰਮੀਦਾਰ ਦੀ ਸੁਖ ਕਰ ਲੋ ਥੋੜ੍ਹੀ ਹੈ, ਬਹੁਤ ਆਪਣਾ ਜੀਵਨ ਹੈ। ਅੱਜ ਦੇਖਦੇ ਵੱਖ ਵੱਖ ਪਾਰਟੀਆਂ ਦੇ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਵੀ ਆ ਜਾਂਦੇ ਸ਼ਰਧਾ ਦੇ ਫੁੱਲ ਭੇਟ ਕਰਨ, ਪਰ ਸਾਡੇ ਸਤਿਕਾਰ ਜੋ ਤੁਹਾਡੇ ਜੀ ਜਿਹੜੇ ਸਾਬਕਾ ਮੰਤਰੀ ਕੇਂਦਰ ਦੇ ਸਨ, ਉਹਨਾਂ ਨੂੰ ਵੀ ਆਇਆ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਉਹ ਵੀ ਮੈਨੂੰ ਕਹਿੰਦੇ ਚੌਧਰੀ ਸਾਹਿਬ ਮੇਰੀ ਹਾਜ਼ਰੀ ਲਾ ਕੇ ਦਿਓ, ਮੇਰੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰੇ। ਮੈਂ ਅੱਜ ਆਪਣੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ, ਮਨੀਸ਼ ਤਿਵਾੜੀ ਜੀ ਵੱਲੋਂ ਵੀ, ਸਾਬਕਾ ਮੰਤਰੀ ਵੱਲੋਂ ਵੀ, ਜਿਹੜਾ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ, ਉਸ ਪਿਛੜੀ ਆਪਣੇ ਪਰਮਾਤਮਾ ਆਪਣੇ ਚਰਨਾਂ ਵਿੱਚ ਨਵਾਜ ਦੇ, ਪਿੱਛੇ ਪਰਿਵਾਰ ਦੇ ਰਿਸ਼ਤੇਦਾਰਾਂ ਨੂੰ, ਮਿੱਤਰ ਦੋਸਤਾਂ ਨੂੰ ਵੀ ਆਪਣਾ ਮੰਗਦਾ ਬਲ ਬਖਸ਼ੇ। ਸਤਿ ਸਾਹਿਬ ਸਤਿ ਸਾਹਿਬ ਸਤਿ ਸਾਹਿਬ। ਬਹੁਤ ਬਹੁਤ ਧੰਨਵਾਦ ਚਾਰੇ ਦਰਸ਼ਕਾਂ ਦਾ, ਰੋਪੜ ਜ਼ਿਲ੍ਹਾ। ਹੁਣ ਸ੍ਰੀ ਮਹਾਰਾਜ ਜੀ ਦੇ ਆਗਿਆ ਦੇ ਅਨੁਸਾਰ ਦੇਵਰ ਸਿੰਘ ਦਿੱਲੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਉਹ ਵੀ ਇੱਕ ਮਿੰਟ ਲਈ ਆਪਣੀ ਹਾਜ਼ਰੀ ਭਰ ਗਏ ਔਰ ਸ਼ਰਧਾ ਦੇ ਫੁੱਲ ਭੇਟ ਕਰ ਗਏ। ਦੇਵਰ ਸਿੰਘ ਦਿੱਲੀ
लेकिन ये लैंड नाली एजुकेटेड आदमी को नहीं किया जा सकता। क्वालिटीज होनिया बहुत जरूरी है और क्वालिटी एजुकेशन के पीछे छड़ गए अच्छी क्वालिटी के। उन्होंने एक बहुत बड़ी क्वालिटी से जो साबित की थी अपने जीवन वफादारी वफादारी बड़े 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 टेस्ट हुए उन्होंने वफादारी उन्होंने सबूत देता। मैं ज्यादा समय ना लेता हुआ गुरु महाराज अगे प्रार्थना करना कि चौधरी नंद लाल जी को अपने चरणों में जगत दें। वैसे ही अच्छे ऐसे अच्छे इंसान परमात्मा के चरणों में जाते हैं और सानू सबनों खास तौर पर परिवार को ताकत देवे। एडा वड्डा झटका च बंदा सत साहिब सत साहिब सत साहिब। बहुत बहुत धन्यवाद श्री राज कुमार पूरे जी जी का और श्री महाराज जी आगे के अनुसार जसवीर सिंह टिक्का जी वो भी एक मिनट लिए अपने श्रद्धा के फूल भेंट करेंगे। जसवीर सिंह टिक्का जी बड़े सीनियर लीडर साढ़े प्रेसिडेंट मंडला जी चीमा जी ते होर संत मंडल बाकी अलग अलग पार्टियां तो आए हुए समाजिक संस्थावान तो आए हुए धार्मिक संस्थावान तो आए हुए और इस इलाके तो और दूर दूर तो आए हुए सारी साथ से मंदी सत साहब सत साहब सत साहब। चौधरी साहब का जाना साढ़े सारे जिन्हें भी असि उन्होंने जुड़े हुए भावनात्मक तौर पर सियासी तौर पर समाजिक तौर पर धार्मिक तौर पर उन्होंने बहुत बड़ा घाटा है और सानू सारे उसका बहुत दुख भी है। पर इस संसार का मार्ग ही ऐसा है कि अपनी उस फासा ने पूंजी भोग के जिनी माता ने बख्शिश की उन्होंने चरणों में जान बच गया। अज असी जिथे उन्होंने शरदा के फुल पेंट करने लिए इकट्ठे हुए हैं उत्थे असी उन्होंने बच्चों के लिए उन्होंने परिवार के नाम असी अपना दुख भी साझा करना आए हैं और उन्होंने ये तसली दिलासा देने भी आए हैं इस दुख की घड़ी के बीच। ठीक है उन्होंने जिहड़ा कि बहुत बड़े इंसान सन बहुत जिन्होंने नौ जिन्होंने अपना छले तो जमीन तो उठ के आसमान की ऊंचाइया को छूया अज असी उन्होंने ये भरोसा भी दे के जाना कि बेटा असी हर पल तुहाडे नाल हैं। जिंदा चौधरी साहब की कमी तक कोई पूरी नहीं कर सकता पर असी हर वेले तुहाडे नाल खड़े हैं और यही बेनती मैं अपनी पार्टी वालों भी कहूँगा सारे कि अज उन्होंने नाल असी खड़ीए उन्होंने दिलासा दीए उन्होंने नाल असी चलिए। अंत दे विच मैं अपने वालों अपने परिवार वालों अपनी पार्टी वालों और अपने इलाके वालों चौधरी साहब की शरदा के फुल भेंट करता है तो खेवा में जा चुका सत साहब सत साहब। जसवीर सिंह टिक्का जी बहुत बहुत धन्यवाद। हम श्री महाराज जी आगे के अनुसार सरदार सुरिंदर सिंह भुलेवाल राठा एक्स एम एल ए हल्का गढ़ शंकर वो भी एक मिनट लिए अपने श्रद्धा के फुल भेंट करेंगे। राठा साहब आज बहुत ही वैराग्य समय के गरीबदास जी दूटी माई काव्य विराजमान आचारिया स्वामी चेतनानंद जी ते गुरु कई सात संघ जी वाहिगुरु जी का खालसा वाहिगुरु जी की फतेह। अज आप सारे अपने बहुत ही सतारियों रंगले सज्जन चौधरी नंद लाल जी शरदा के फुल भेंट करने वास्ते इकत्र हो रहे हैं। राणा राम बोल रहे लंग नंद जीवन ਵਾਲੀ ਆਪੋ ਆਪਣੀ ਕੋਈ ਮੰਦੇ ਧੀ ਜਿਹੇ ਚੀਜ਼ ਜੀ ਲਿਖਿਆ ਅਤੇ ਹੁਕਮ ਗਾਏ ਕਰਦੇ ਆਏ ਨਾਨਕਾ ਸਤਿਗੁਰੂ ਜੀ ਜਾ ਕੇ ਮਹਾਂਮਾ ਕਿਸਾਨ ਚੌਧਰੀ ਨੰਦ ਲਾਲ ਜੀ ਨੂੰ ਜਿਤਨੇ ਕਾਲ ਪੁਰਖ ਨੇ ਆਗੂ ਬਖਸ਼ੀ ਕੀਤੀ ਸੀ ਉਤਨੇ ਆਗੂ ਭੋਗਦੇ ਹੋਏ ਹਮੇਸ਼ਾ ਹਮੇਸ਼ਾ ਵਾਸਤੇ ਸਥਾਨੀ ਸੰਸਾਰ ਤੋਂ ਪੂਜ ਕਰ ਗਏ ਭਗਤੀ ਮਿੱਤੇ ਇਨਸਾਨ ਨੂੰ ਫਰਮਾਉਂਦੇ ਨੇ ਜਗ ਤੋਂ ਆਏ ਜਗਤ ਮੇਂ जग हंस तुम रोए ऐसी कभी का चलो तुम हंसे जग हुए। और जिथे चौधरी नंदलाल जी का जीवन बहुत ही उच्चा ते सुचा जीवन से जो कि साढ़े वास्ते उन्होंने जीवन एक चाना बनाने की तरह है जिन्होंने धर्म की किरत की समाज की 20 साल के लगभग सेवा की
और 20 साल का समा एक सियासी बंदे को आपकी सेवा करना मैं समझना और किसी का दिल नहीं दिखाना जो भी इंसान उन्होंने को गया और उन्होंने गल सुनी तो उन्होंने काम करने जिन्हें भी उन्होंने कैपेसिटी सी उन्होंने काम करवाए अब जिते चौधरी नाम जाती है एक हल्का वाला चौधरी और मैं समझना अब साड़ी पार्टी श्रोमणी अकाली दल भी उन्होंने बहुत बड़ी घाट महसूस हो रही है और साड़ी पार्टी के जिसे थम के तौर पर जाने जाते सन जिसे उस पर इन्होंने प्रभाव में अब बहुत बड़ी घाट पड़ी है ये बड़ा चढ़ हल्का गढ़चंद्र हल्का तो मैं समझा पूरे पंजाब की घाट महसूस कर रहे हैं इस करके असं परिवार में जीवन को यकीन करवा रहे हैं इलाके में भी यकीन करवा रहे हैं कि असं हमेशा 24 साल के परिवार के इलाके का हमेशा किसान बनकर खड़े हैं क्योंकि मन लिखाए मंडल में आए आप सारे संसार से मारोवाली चलन हार चेता ताजी की जो होनी हो मन संसार को ना लिखने को राम गए रावण गए जाकर बहुत परिवार कौ नानक कसने सुखने जो संसार एक पूर्ण सभा का खिलाती तय रावण का जीवन बाती रावण का इतना बड़ा परिवार से चार युद्धों का वक्ता से काल बस किया होया से जो समा आ गया तो रावण ने भी स्थानीय संसार को कूच करना पड़ा इस करके अभी बारों बारी संसार को चलन हार हाँ जिते चौधरी नंदा जी गुरमुख संत सन गुरमुख जन्म सवार करके चलिया सच्ची गल की गल सचा पुर मलिया योजना जो महान आत्मा होया कर मैंने पूर्ण आसिया अकाल पुरख ने चौधरी साहब ने जरूर स्वर्गों के वासा दिता होगा तो मैं परिवार को दुख की घड़ी से यकीन दवाने के असं हमेशा थोड़े नाल हाँ धन्यवाद वाहेगुरू जी का खालसा वाहेगुरू जी का Yes.
सर साहेब, सर साहेब। आज दे शोकमय समागम के विच अमृतमय ग्रीक दा सम्मानित किता पिया प्रार्थना साडे बहुत ही सम्मान्य स्वामी केतनंद जी इथे हाजर बनवत धार्मिक ते राजनीतिक शख्सियता ते चौधरी साहब की आत्मा की अरदास करने वास्ते आई सारी गुरु साध संगत सत साहिब सत साहिब सत साहिब। अज बहुत ही दुखदारी समय जो असं सारे साढ़े बहुत ही प्यारे सादगी की बोलत लोगों के दिलों से राज करने वाले चौधरी नंद लाल जी की आत्मा की शांति वास्ते अरदास करने वास्ते इकट्ठे हुए। मैं समझता कि कहते चौधरी परिवार वास्ते नहीं इकला इस इलाके वास्ते नहीं इकला पंजाब वास्ते नहीं सारे देश वास्ते अज बहुत वड्डा घाटा पिया जदों के एक बहुत ही सत्कार शख्सियत जिन्होंने अपनी मेहनत के नाल गरीब लोगों वास्ते संघर्ष शुरू करके अपनी जिंदगी की शुरुआत की गरीबों वास्ते मजलूबों वास्ते संघर्ष करते करते वो पहला कंडी इलाके के आगू बने लगातार उस तो बाद चार बारी उन्होंने पंजाब विधानसभा में बतौर MLA जाने का मौका मिला पंजाब सरकार के मुख्य पार्टी सकत्तर रहे और श्रोमणी अकाली दल के वीर प्रधान बन का भी उन्होंने मान प्राप्त हो। मैं लंबा समा उन्होंने नाम विचर के देखा अक्सर होंगे कि जो राजभाग मिल जाता है जो वड्डी पदवी मिल जाती है अक्सर लोग जमीने नालों अपने लोगों नालों टुट जाते पर अज जो चौधरी नंद लाल जी को मैं अज के इस शोक समागम के याद करता तो मैनू माण महसूस होता कि साढ़े उस वड्डे भरा ने भावे जिंदगी के किन्ना भी माण उन्होंने राजनीति खेत्र के मिलया समाजिक खेत्र के मिलया उन्होंने अपनी सादगी नहीं छी उन्होंने अपनी मिठास नहीं छी उन्होंने अपना सिरव नहीं छड़िया अपना सिदक नहीं छड़िया अपनी हलेमी नहीं छी तो जिन्ना जिन्ना संगत ने उन्होंने उत्ते कृपा की जिन्ना जिन्ना अकाल पुरख ने उन्हों का कद उच्चा किया उन्नी नम्रता उन्होंने सुभाव के होर वधी क्योंकि मेरा लगातार ये 20 साल राजनीति दे उन्होंने नेड़े होकर विचरन का मौका मिला मेरे नाल वड्डे भरावां वर्गे सन लेकिन एक गल मैं उन्हां दी हमेशा उन्हां तों सीखी है कि राजनीति दे विच रह के भी अपने आप नूं उन्हां चीजां तों उपर रखना कि अज उन्हां दे भोगते उत्ते भावें देश के विच पार्लीमेंट की इलेक्शन चल रही है पिंडा के विच माहौल तरक्की वाले ने पर आज भी उस शख्सियत करके सारिया पार्टियां दे आगू सरबान MLA सरबान साबका MLA सरबान एक परिवार के मैंबर बन के उन्होंने भोगते उत्ते पहुंचे है तो मैं समझता चौधरी नंद लाल जी की जिंदगी की एक बहुत वड्डी प्राप्ति मेरे कोई शब्द नहीं कि जिदे नाल मैं अपने उस रंगले साथी को शब्दों के फुल भेट कर सका क्योंकि मैनू तो उन्हों का नेड़े साथी होने करके गुआंढ हल्का होने करके जिस तरह भरावान का आसरा होता है इसी तरह मेरे को उन्होंने निजी तौर के उत्ते आसरा और चाहे अपने हल्के की गल होती सी जां मेरी कोई जरूरत होती सी
करके चंगी तरह पता है कि साढ़े माणगढ़ साहब का मुख्यमंत्री सरदार प्रकाश सिंह जी बादल साहब और साढ़े प्रधान साहब सरदार सुखबीर सिंह बादल साहब की नजर के बिच चौधरी नंद लाल जी कितनी इज्जत कि एक सादा जहा इंसान जिहड़ा कि मैं समझदा कि जिहनूं यह हक हासिल सी कि भावें सरदार प्रकाश सिंह बादल अपने घर बैडरूम के सुते हो जाके बाह फट के कोई उठा के अपने इलाके की गल कर सकता सी ते ओ चौधरी नंद लाल सी। मैनूं याद है कि कभी भी कोई लोगों का सच्चा काम होता इस इलाके का काम होता बहुत बारे साडे स्वामी जी सांझे समाजिक धार्मिक कार्यां करके कई बार ड्यूटी ला दिंदे कि इलाके की सेवा का यह काम है ये तुम करवा के जाना। चौधरी साहब उन्नी देर तक चैन नहीं सी बैठते जितनी देर तक महाराज जी का हुक्म पूरा ना करवा के इस करके जो योजना महान शख्सियतां साडे विचों विछड़ जांदियां ते इह लफ्ज़ां दे विच बयान करना औखा हुंदा कि कितना इह वड्डा घाटा हुंदा क्योंकि एक दिन दे विच कोई नवां चौधरी नंद लाल पैदा नहीं हो सकता कितने साल वास्ते फिर 20-25 साल की तपस्या चाहिए है सेवा चाहिए सचित चाहिए ईमानदारी चाहिए है घर ना करनी पैंदी है ते फिर जाके इहो जिहा कोई इंसान बनता है। इसलिए मैं समझदा कि भावें अज असीं उह घाटा नहीं पूरा कर सकते लेकिन मैं गुरु महाराज के चरणों च अरदास करदा कि परमात्मा साढ़े उस पिछड़े साथी को अपने चरणों के निवास बख्शे और सारा जो उन्होंने परिवार करे क्योंकि उन्होंने निजी परिवार भी है साढ़े बच्चे रामपाल के शोकपाल उन्होंने नूह सुनीता बाकी परिवार के मैंबर और खास तौर पर मेरे तो पहला भी जिक्र होया उन्होंने पोत्रा रमन के बाकी पोत्रे इस गल वास्ते मैनू संतुष्टि है कि जिन्नी सेवा उन्हां दी बणदी सी सारे परिवार ने मिलके औखी घड़ी दे विच वध तो वध सेवा उन्हां दी कीती। इसलिए मैं समझदा कि इहदे विच वी चौधरी साहब ने जिहड़ी गुरती परिवार नूं बच्चिआं नूं दित्ती सी उहदी गुरती उहदे ते पूरा परिवार उतरिआ। इस करके मैं परिवार नूं वी इस गल दी शाबाशी देणा। अज साडे माननीय साबका मुख्यमंत्री ਜਿਹੜੇ ਕਿ ਮੈਂ ਸਮਝਦਾ ਕਿ ਇਸ ਪਰਿਵਾਰ ਦੇ ਵਿੱਚ ਇੱਕ ਮੁਖੀ ਦੀ ਤਰ੍ਹਾਂ ਅੱਜ ਉਹ ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੇ ਕਾਰਜਕ੍ਰਮ ਦੀ ਉੱਥੇ ਹਾਜ਼ਰੀ ਦੇ ਵਿੱਚ ਸ਼ਮੂਲੀਅਤ ਕਰਕੇ ਨਹੀਂ ਪਹੁੰਚ ਸਕੇ। ਪ੍ਰਧਾਨ ਸਾਹਿਬ ਨੇ ਆਪ ਆਪਣੇ ਅੱਜ ਨਾਮਜ਼ਦਗੀ ਪੱਤਰ ਭਰਦੇ ਹੈ ਇਸ ਕਰਕੇ ਉਹਨਾਂ ਦੀ ਘਾਟ ਜ਼ਰੂਰ ਮਹਿਸੂਸ ਹੁੰਦੀ ਹੈ ਪਰ ਮੈਂ ਪਰਿਵਾਰ ਨੂੰ ਸੰਗਤ ਨੂੰ ਉਹਨਾਂ ਵੱਲੋਂ ਮਾਫ਼ੀ ਮੰਗਦਾ ਹੋਇਆ ਇਸ ਗੱਲ ਦਾ ਯਕੀਨ ਦਿਵਾਉਂਦਾ ਕਿ ਸਰਦਾਰ ਪ੍ਰਧਾਨ ਸਾਹਿਬ ਪੁਸਤਕ ਸੰਸਕਾਰ ਤੇ ਪਹੁੰਚੇ ਸੀ ਛੇਤੀ ਦੋਵੇਂ ਸ਼ਖਸੀਅਤਾਂ ਫਿਰ ਪਰਿਵਾਰ ਦੇ ਵਿੱਚ ਪਹੁੰਚ ਕੇ ਤੇ ਜੋ ਪਰਿਵਾਰਕ ਆਪਣੇ ਫਰਜ਼ ਨੇ ਜੋ ਹੌਸਲਾ ਪਰਿਵਾਰ ਨੂੰ ਉਹਨਾਂ ਵੱਲੋਂ ਵੀ ਦਿੱਤਾ ਜਾਣਾ ਉਹ ਡਿਊਟੀ ਆਪ ਦੋਵੇਂ ਆ ਕੇ ਨਿਭਾਉਣਗੇ। ਇਹਨਾਂ ਸ਼ਬਦਾਂ ਦੇ ਨਾਲ ਜਿੱਥੇ ਮੈਂ ਸਾਰੀ ਸਾਧ ਸੰਗਤ ਦਾ ਆਪਣਾ ਨੈਤਿਕ ਫਰਜ਼ ਸਮਝਦਾ ਕਿ ਧੰਨਵਾਦ ਕਰਾਂ ਮੈਂ ਸਾਰੀਆਂ ਸ਼ਖਸੀਅਤਾਂ ਦਾ ਔਰ ਜਿੰਨੇ ਤੁਸੀਂ ਚੱਲ ਕੇ ਆਏ ਹੋ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ ਔਰ ਇਸ ਕਰਕੇ ਤੁਹਾਡੇ ਕੋਲੋਂ ਕਿਰਪਾ ਵੀ ਚਾਹਾਂਗਾ ਕਿ ਭਾਵੇਂ ਚੌਧਰੀ ਸਾਹਿਬ ਨੇ ਬੜੀ ਸੰਗਤ ਦੀ ਜ਼ਿੰਦਗੀ ਬਤੀਤ ਕੀਤੀ ਹੈ ਪਰ ਲੰਬੀ ਜ਼ਿੰਦਗੀ ਵਿੱਚ ਚੱਲਦਿਆਂ ਕਿਸੇ ਵੇਲੇ ਵੀ ਕੋਈ ਗਲਤੀ ਵੀ ਹੋ ਗਈ ਹੋਵੇ ਤਾਂ ਮੈਂ ਦੋਵੇਂ ਹੱਥ ਜੋੜ ਕੇ ਉਹਨਾਂ ਵੱਲੋਂ ਉਹਨਾਂ ਦਾ ਛੋਟਾ ਭਰਾ ਸਮਝੋ ਪਰਿਵਾਰ ਵੱਲੋਂ ਤੁਹਾਡੇ ਕੋਲੋਂ ਕਿਰਪਾ ਚਾਹਾਂਗਾ ਕਿ ਕੋਈ ਵੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਉਹਦੇ ਵਾਸਤੇ ਵੀ ਪਰਿਵਾਰ ਵੱਲੋਂ ਪਾਰਟੀ ਵੱਲੋਂ ਮੈਂ ਤੁਹਾਡੇ ਕੋਲ ਖਿਮਾ ਚਾਹਾਂਗਾ ਔਰ ਇਹੀ ਤੁਹਾਡੇ ਅੱਗੇ ਗੁਜ਼ਾਰਿਸ਼ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਪਰਿਵਾਰ ਦੇ ਸਿਰ ਦੇ ਉੱਤੇ ਹੱਥ ਰੱਖਿਆ ਅੱਜ ਬੱਚਿਆਂ ਨੂੰ ਤੁਹਾਡੇ ਪਿਆਰ ਦੀ ਤੁਹਾਡੇ ਸਤਿਕਾਰ ਦੀ ਬਹੁਤ ਵੱਡੀ ਲੋੜ ਔਰ ਮੈਨੂੰ ਆਸ ਹੈ ਕਿ ਤੁਹਾਡੇ ਵੱਲੋਂ ਔਰ ਵਿਸ਼ੇਸ਼ ਤੌਰ 'ਤੇ ਸਵਾਮੀ ਜੀ ਨੇ ਸਾਰੀ ਉਮਰ ਆਪਣਾ ਹੱਥ ਉਹਨਾਂ ਦੇ ਸਿਰ ਦੇ ਉੱਤੇ ਰੱਖਿਆ ਪਹਿਲ ਤੌਰ ਤੇ ਉਹਨਾਂ ਨੂੰ ਗਾਈਡ ਕੀਤਾ ਔਰ ਮੈਂ ਆਸ ਕਰਦਾ ਕਿ
ਇਹ ਪਿਆਰ ਸਤਿਕਾਰ ਸਵਾਮੀ ਜੀ ਦਾ ਸੰਕਟ ਦਾ ਸਾਡੇ ਸਾਰਿਆਂ ਦੇ ਸਿਰ ਤੇ ਇਸੇ ਤਰ੍ਹਾਂ ਬਣਿਆ ਰਹੇਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਫਿਰ ਸੰਕਟ ਦਾ ਧੰਨਵਾਦ ਕਰਦਾ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ। ਪੂਰਵ ਸਿੱਖਿਆ ਮੰਤਰੀ ਪੰਜਾਬ ਸਰਕਾਰ ਸਰਦਾਰ ਦਲਜੀਤ ਸਿੰਘ ਚੀਮਾ ਜੀ, ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ ਜੀ ਦਾ। ਹੁਣ ਸ੍ਰੀ ਮਹਾਰਾਜ ਦੇ ਆਗੇ ਦੇ ਅਨੁਸਾਰ ਸਰਦਾਰ ਜਨਰੈਲ ਸਿੰਘ ਵਾਹਿ ਭੋਏ ਇੱਕ ਮਿੰਟ ਲਿਆ ਪਰ ਦਰਵੇਸ਼ ਸ਼ਾਹ ਸਰਦਾਰ ਸਾਹਿਬ, ਅਸੀਂ ਜਿੰਨੀ ਦੇਰ ਉਹਨਾਂ ਚੱਲੇ ਹਾਂ ਪਹਿਲੇ ਦਰਵਾਜ਼ਾ ਮੀਟਿੰਗ ਹੋਇਆ ਅਤੇ ਕਰਨੀ ਚੱਲੀ ਹੈ ਬਾਦ ਸਾਹਿਬ ਦੇ ਤੁਸੀਂ ਬੜਾ ਚਾਰ ਇੱਕ ਆਪਣੇ ਗੁਜਰ ਬਰਾਦਰੀ ਤੋਂ ਆਪਣਾ ਰੱਖਿਆ ਹੋਏਗਾ। ਮੈਂ ਕਿਹਾ ਜੀ ਉਹਨਾਂ ਦਾ ਨਾਮ ਕਿੱਧਰ ਨੂੰ ਬੁਲਾਉਣਾ, ਮੈਂ ਤਾਂ ਕੁੱਟੀ ਤੱਕ ਕਿੱਧਰ ਦੀ ਬਾਹਰ ਕੋਠੀ ਤੇ ਖੜਾ ਅਤੇ ਬਾਂਹ ਇਕਦੀ ਕੁੱਟੀ ਗੱਲ ਪਾਈ। ਮੈਂ ਨਿਕਲਿਆ ਫਿਰ ਕਿਤੇ ਬਾਹਰ ਖੜਾ ਅਤੇ ਇਹਨਾਂ ਬੜੀ ਦੇਰ ਸੇਵਾ ਕੀਤੀ ਹੈ। ਮੈਂ ਕਿਹਾ ਤੂੰ ਪਰਮਾਤਮਾ ਦਾ ਨਾਮ ਲਾਇਆ ਤੇਰਾ ਕੰਮ ਬਣ ਗਿਆ। ਸੋ ਪਹਿਲੀ ਦਫ਼ਾ ਟਿਕਟ ਕੀਤੀ, ਉਹ ਤੋਂ ਬਾਅਦ ਅੱਗੇ ਲੋੜ ਨਹੀਂ ਪਈ। ਇਹਨੇ ਇੰਨੀ ਸੇਵਾ ਤੁਹਾਡੀ ਕੀਤੀ ਹੈ, ਬਹੁਤ ਹੀ ਇਮਾਨਦਾਰ, ਬਹੁਤ ਹੀ ਮਿੱਠੇ ਬੋਲੇ। ਕਿਤੇ ਮੈਂ ਸਮਝਦਾ ਕਿਤੇ ਵੀ ਉਹਨਾਂ ਨੂੰ ਗੁੱਸਾ ਨਹੀਂ ਮਿਲਦੀ। ਇੱਕ ਇਲੈਕਸ਼ਨ 'ਚ ਆਈ ਆਪਣੇ ਵਰਕਰ ਸੀ ਸਰ ਸੰਸਾਰ ਸਿੰਘ, ਉਹ ਖੜੇ ਗਏ ਮੇਰੇ ਬਾਦ ਸਾਹਿਬ ਨੇ ਗੱਲ ਕੀਤੀ ਮੇਰੀ, ਉਹ ਸੰਸਾਰ ਸਿੰਘ ਮੇਰੇ ਮੁਕਾਬਲੇ ਖੜੀ ਗਿਆ। ਅਕਾਲੀ ਵੋਟ ਜਿਹੜੀ ਆ ਭਲੀ ਬਾਦ ਸਾਹਿਬ ਨੇ ਮੇਰੀ ਟੁੱਟੀ ਲੈ ਕੇ ਉਹਨੂੰ ਗਿਆ, ਉਹਦੇ ਰਿਸ਼ਤੇਦਾਰ ਨੂੰ ਨਾਲ ਲੈ ਕੇ ਇਹਨਾਂ ਨੂੰ ਨਾਲ ਲਿਆ। ਇਹਨਾਂ ਨੇ ਵੀ ਮਿਹਨਤ ਕੀਤੀ, ਉਹਦੀ ਗੱਡੀਆਂ ਚਲਾਇਆ, ਉਹ ਵੀ ਮੰਨ ਲਿਆ। ਕਹਿੰਦਾ ਨਹੀਂ ਜੀ ਮੇਰੇ ਤਾਂ ਮੁੰਡੇ ਅਮਰੀਕਾ ਜਾਂਦੇ ਤਾਂ ਪੈਸਾ ਲਾਉਣਾ ਹੀ ਹੁੰਦਾ। ਸੋ ਉੱਥੇ ਵੀ ਇਹਨਾਂ ਗੁੱਸਾ ਨਹੀਂ ਕੀਤਾ, ਤੁਰ ਲੱਗਿਆ ਵੀ ਮੈਂ ਗੱਡੀਆਂ ਚਲਾ ਕੇ ਖਰਾਬ ਫੇਰੀ ਦੇ ਰਹੀ। ਸੋ ਮੈਂ ਵੀ ਜਿੰਨੀ ਤੱਕ ਸਾਡਾ ਉਹਦਾ ਸਤਿਕਾਰ ਰਿਹਾ, ਜਦੋਂ ਵੀ ਆ ਇੱਥੇ ਫੰਕਸ਼ਨ ਮਹਾਰਾਜ ਦੇ ਕਰਦੇ ਰਹੇ, ਹਰ ਫੰਕਸ਼ਨ 'ਤੇ ਜ਼ਰੂਰ ਟੈਲੀਫੋਨ ਕਰਨਾ, ਮੈਂ ਜ਼ਰੂਰ ਦਰਸ਼ਨ ਮਹਾਰਾਜ ਦੇ ਕਰਕੇ ਜਾਓ। ਸੋ ਮਹਾਰਾਜ ਜੀ ਇਹਨਾਂ ਦੀ ਕਿਰਪਾ, ਇਹਨਾਂ ਦਾ ਅਸ਼ੀਰਵਾਦ ਉਹ ਤੇ ਪਿਆ ਕਿ ਕਹਾਂਗੇ ਉਹਦੇ ਪਰਿਵਾਰ ਦੇ ਵੀ ਅਸ਼ੀਰਵਾਦ, ਇਸੇ ਤਰ੍ਹਾਂ ਰਿਕਟ ਅਤੇ ਸੰਗਤ ਦੇ ਰਿਕਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਚਾਰਿਆ ਜੀ ਮਹਾਰਾਜ, ਸਵਾਮੀ ਜੇਠਾਨੰਦ ਜੀ, ਮਨ ਤੇ ਸੋਭਤ ਸੰਤ ਮਹਾਂਪੁਰਖ ਔਰ ਅੰਗ ਅੰਗ ਪਾਰਟੀਆਂ ਦੇ ਸਮਾਜਿਕ ਜਥੇਬੰਦੀਆਂ ਦੇ ਸਮਾਜ ਵਿੱਚ ਵਿਚਰਨ ਵਾਲੀਆਂ ਮਹਾਨ ਸ਼ਖਸੀਅਤਾਂ ਅਤੇ ਸਾਹਮਣੇ ਬੈਠੇ ਵੀਰੋ ਭੈਣੋ ਬਜ਼ੁਰਗੋ, ਸਤਿ ਸਹਾਇ, ਸਤਿ ਸਹਾਇ, ਸਤਿ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਉਸ ਮਹਾਨ ਸ਼ਖਸੀਅਤ ਨੂੰ ਸ਼ਾਰਦਾ ਦੇ ਸਰਕਾਰ ਭੇਟ ਕਰਨ ਲਈ ਆਏ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਸਮਾਜ ਦੀ ਸੇਵਾ ਕਰਕੇ, ਲੋਕਾਂ ਦੀ ਸੇਵਾ ਕਰਕੇ ਔਰ ਪਾਰਟੀ ਦੀ ਵਫ਼ਾਦਾਰੀ ਦੇ ਨਾਲ, ਤਨਦੇਹੀ ਦੇ ਨਾਲ ਸੇਵਾ ਕਰਕੇ ਜੋ ਪਹਿਚਾਣ ਬਣਾਈ, ਸਤਿਕਾਰ ਬਣਾਇਆ, ਉਹਦੇ ਅਸੀਂ ਮਾਣ ਕਰ ਸਕਦੇ ਹਾਂ, ਉਹਦੇ ਅਸੀਂ ਗੌਰਵ ਕਰ ਸਕਦੇ ਹਾਂ। ਸਾਡੇ ਸਾਰਿਆਂ ਦੇ ਬਹੁਤ ਹੀ ਪਿਆਰੇ ਸਤਿਕਾਰੇ ਚੌਧਰੀ ਨੰਦ ਲਾਲ ਜੀ ਬਾਰੇ ਬਹੁਤ ਕੁਝ ਦੱਸਿਆ ਗਿਆ, ਬਹੁਤ ਕੁਝ ਦੱਸਿਆ ਜਾ ਸਕਦਾ। ਔਰ ਮੈਂ ਸਮਝਦਾ ਕਿ ਇਸ ਕਾਰਜ ਵਿੱਚ ਕੋਈ ਮਾਂ, ਕੋਈ ਭੈਣ, ਕੋਈ ਬਜ਼ੁਰਗ, ਕੋਈ ਇੱਕ ਵੀ ਇਨਸਾਨ ਐਸਾ ਨਹੀਂ ਹੋਏਗਾ ਜੋ ਉਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਨਹੀਂ ਹੋਏਗਾ। ਉਹਨਾਂ ਦੇ ਗੁਣਾਂ ਦਾ ਗੁਣਗਾਨ ਗਾਈਏ, ਬੜੀ ਲੰਬੀ ਕਹਾਣੀ। ਔਰ ਮੈਂ ਕਹਿ ਸਕਦਾ ਕਿ ਚੌਧਰੀ ਨੰਦ ਲਾਲ ਜੀ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਮਹਾਨ ਉਪਦੇਸ਼ ਮਿਰਚਤ ਨੀਵੀ ਨਾਨਕਾ ਗੁਣ ਚ ਗਿਆ ਤੱਤ, ਇਹਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਰੱਖਿਆ। ਔਰ ਮੈਂ ਕਹਿ ਸਕਦਾ ਕਿ ਚੌਧਰੀ ਨੰਦ ਲਾਲ ਜੀ ਦੇ ਮਹਾਨ ਗੁਣਾਂ ਤੋਂ ਜੇ ਇੱਕ ਦੋ ਗੁਣ ਵੀ ਆਪਾਂ ਸਿੱਖੀਏ ਤਾਂ ਮੈਂ ਸਮਝਦਾ ਆਪਣੀ ਪਹਿਚਾਣ ਵੀ ਸਮਾਜ ਵਿੱਚ ਉਸ ਤਰ੍ਹਾਂ ਦੀ ਹੋ ਸਕਦੀ ਹੈ। ਅੱਜ ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਹਲਕਾ ਬਲਾ ਚੌਰ ਦੇ ਵਿੱਚ ਕੋਈ ਸਕੂਲ, ਕੋਈ ਹਸਪਤਾਲ ਐਸਾ ਵੀ ਹੋਏਗਾ ਜਿਹਦੀ ਇੱਕ ਦੋ ਚੌਧਰੀ ਨੰਦ ਲਾਲ ਦਾ ਹੱਥ ਨਾ ਲੱਗਿਆ ਹੋਵੇ ਜਾਂ ਯੋਗਦਾਨ ਨਾ ਪਿਆ ਹੋਵੇ। ਬਲਾ ਚੌਰ ਦੀ ਇੱਕ ਸੜਕ ਐਸੀ ਵੀ ਹੋਏਗੀ ਜਿਸ ਸੜਕ ਦੀ ਰੋੜੀ ਨੂੰ ਚੌਧਰੀ ਨੰਦ ਲਾਲ ਦਾ ਹੱਥ ਨਾ ਲੱਗਿਆ ਹੋਵੇ ਜਾਂ ਸਹਿਯੋਗ ਨਾ ਪਿਆ ਹੋਵੇ।
ਇਤਿਹਾਸ ਦੇ ਆਉਣ ਲਈ ਧਰਤੀ ਦੀ ਜੇ ਕੰਢੀ ਕਿਨਾਰ ਦੇ ਰੂਪ ਦੇ ਵਿੱਚ ਨਹਿਰ ਬਣਾਉਣ ਦੀ ਲੋੜ ਪਈ ਜਾਂ ਇਸ ਇਲਾਕੇ ਦੇ ਵਿੱਚ ਜੰਗਲੀ ਜਾਨਵਰਾਂ ਨੂੰ ਬਚਾਉਣ ਲਈ ਕੋਈ ਮਦਦ ਦੀ ਲੋੜ ਪਈ ਜਾਂ ਦਫਾ 4 ਤੇ 5 ਨੂੰ ਡੀਲਿਸਟਿੰਗ ਕਰਾਉਣ ਦੀ ਗੱਲ ਹੋਈ ਇਹਨਾਂ ਸਾਰੀਆਂ ਗੱਲਾਂ ਦੀ ਤਾਂ ਚੌਰੀ ਨੰਦ ਲਾਲ ਦਾ ਅੱਗੇ ਹੋ ਕੇ ਲੋੜ ਰਹਿ ਗਿਆ ਮੈਂ ਇਹ ਵੀ ਪੂਰੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਜੇ ਅੱਜ ਪੰਜਾਬ ਦੇ ਵਿੱਚ ਪੱਲੇਦਾਰੀ ਸਿਸਟਮ ਬਚਿਆ ਹੋਇਆ ਠੇਕੇਦਾਰੀ ਸਿਸਟਮ ਬਚਿਆ ਹੋਇਆ ਤਾਂ ਸਵਰਗੀ ਚੌਰੀ ਨੰਦ ਲਾਲ ਦੀ ਕਰਕੇ ਬਚਿਆ ਅੱਜ ਤੋਂ 10 ਸਾਲ ਪਹਿਲਾਂ ਖਤਮ ਹੋ ਜਾਣਾ ਸੀ ਸੋ ਕਈ ਬੰਦੇ ਲੋਕਾਂ ਦੀ ਦਿੱਤੀ ਸ਼ਕਤੀ ਦਾ ਜਦੋਂ ਲੋਕਾਂ ਦੀ ਸੇਵਾ ਕਰਕੇ ਲੋਕ ਬਣਾਉਂਦੇ ਨੇ ਤਾਂ ਉਹਨਾਂ ਦਾ ਹਮੇਸ਼ਾ ਇਤਿਹਾਸ ਦੇ ਵਿੱਚ ਨਾਮ ਕਾਇਮ ਰਹਿੰਦਾ ਤਾਂ ਚੌਰੀ ਨੰਦ ਲਾਲ ਜੀ ਨੇ ਵੀ ਲੋਕਾਂ ਦੀ ਦਿੱਤੀ ਸ਼ਕਤੀ ਨੂੰ ਲੋਕਾਂ ਦੀ ਸੇਵਾ ਕਰਕੇ ਨਿਭਾਇਆ ਉਹਤੇ ਅਸੀਂ ਮਾਣ ਕਰ ਸਕਦੇ ਹਾਂ ਉਹਤੇ ਅਸੀਂ ਗੌਰਵ ਕਰ ਸਕਦੇ ਹਾਂ ਬੜੀਆਂ ਯਾਦਾਂ ਨੇ ਚੌਰੀ ਨੰਦ ਲਾਲ ਜੀ ਨਾਲ ਮੈਂ ਜਦੋਂ ਸਭ ਤੋਂ ਪਹਿਲੀ ਚੋਣ ਲੜੀ ਉਦੋਂ ਤੋਂ ਲੈ ਕੇ ਅੱਜ ਤੱਕ ਕਿੰਨੀਆਂ ਹੀ ਸਾਂਝਾਂ ਨੇ ਜਿਹਨਾਂ ਦਾ ਮੈਂ ਜ਼ਿਕਰ ਕਰ ਸਕਦਾ ਆਪਣੀ ਚੋਣ ਛੱਡ ਕੇ ਕਿਸੇ ਦੂਜੀ ਦੀ ਚੋਣ ਤੇ ਆਉਣਾ ਬੜਾ ਮੁਸ਼ਕਲ ਹੁੰਦਾ ਪਰ ਚੌਰੀ ਨੰਦ ਲਾਲ ਜੀ ਨੇ ਇਹ ਵੀ ਸੇਵਾ ਨਿਭਾ ਕੇ ਸਾਡੇ ਮਨ ਦਿੱਤੇ ਔਰ ਕੱਲਾ ਬਲਾ ਚੌਰ ਵਿੱਚ ਨਹੀਂ ਮੈਂ ਜਦੋਂ ਭਾਰਤੀ ਪਾਰਲੀਮੈਂਟ ਵਿੱਚ ਜਾ ਗਿਆ ਕੋਈ ਉੱਤਰ ਪ੍ਰਦੇਸ਼ ਤੋਂ ਕੋਈ ਰਾਜਸਥਾਨ ਤੋਂ ਕੋਈ ਦੂਸਰੇ ਪ੍ਰਦੇਸ਼ ਤੋਂ ਜੇ ਕੋਈ ਮੈਂਬਰ ਪਾਰਲੀਮੈਂਟ ਨੇ ਪੰਜਾਬ ਦੀ ਜ਼ਿਕਰ ਕੀਤਾ ਪੰਜਾਬ ਦੇ ਵਿੱਚ ਬਲਾ ਚੌਰ ਦਾ ਜ਼ਿਕਰ ਕੀਤਾ ਤਾਂ ਚੌਰੀ ਨੰਦ ਲਾਲ ਜੀ ਦਾ ਨਾਮ ਲਿਆ ਜੇ ਮੈਂ ਮਹਾਰਾਸ਼ਟਰ ਚ ਗਿਆ ਉੱਥੇ ਵੀ ਜੇ ਕਿਸੇ ਗੌਰਮੈਂਟ ਮਿਲ ਵਾਲੇ ਕਿਸੇ ਵਿਅਕਤੀ ਨੇ ਜ਼ਿਕਰ ਕੀਤਾ ਤਾਂ ਚੌਰੀ ਨੰਦ ਲਾਲ ਜੀ ਦਾ ਕੀਤਾ ਸੋ ਕੇਵਲ ਉਹਨਾਂ ਦੀ ਸੇਵਾ ਬਲਾ ਚੌਰ ਖੇਤਰ ਤੱਕ ਹੀ ਸੀਮਿਤ ਨਹੀਂ ਸੀ ਉਹਨਾਂ ਦੀ ਸੇਵਾ ਸਮੁੱਚੇ ਸਮਾਜ ਦੇ ਅੰਦਰ ਸਮੁੱਚੇ ਦੇਸ਼ ਦੇ ਅੰਦਰ ਜਾਣੀ ਪਹਿਚਾਣੀ ਸੀ ਔਰ ਉਹਨਾਂ ਦਾ ਖਾਸ ਤੌਰ ਤੇ ਇਸ ਸੰਸਥਾ ਦੇ ਨਾਲ ਭੂਰੇ ਵਾਲੀ ਸੰਸਥਾ ਦੇ ਨਾਲ ਸਵਾਮੀ ਚੇਤਨਾਨੰਦ ਜੀ ਮਹਾਰਾਜ ਜੀ ਦੇ ਨਾਲ ਜਿਸ ਤਰ੍ਹਾਂ ਡੈਡੀਕੇਸ਼ਨ ਦੇ ਨਾਲ ਜਿਸ ਤਰ੍ਹਾਂ ਨਿਮਰਤਾ ਦੇ ਨਾਲ ਜਿਸ ਤਰ੍ਹਾਂ ਇਮਾਨਦਾਰੀ ਦੇ ਨਾਲ ਰਿਸ਼ਤਾ ਨਿਭਾ ਕੇ ਗਏ ਨੇ ਇਹ ਵੀ ਸਾਨੂੰ ਸਿੱਖਣ ਦੀ ਲੋੜ ਹੈ ਮੈਂ ਇਹ ਵੀ ਕਹਿ ਸਕਦਾ ਕਿ ਚੌਰੀ ਨੰਦ ਲਾਲ ਜੀ ਨੇ ਜਦੋਂ ਪਹਿਲਾਂ ਕੋਈ ਸਮਾਂ ਸੀ ਇੱਥੇ ਜ਼ਿਕਰ ਵੀ ਹੋਇਆ ਕਿ ਸਮਾਜ ਦੇ ਲੋਕ ਕਿਸੇ ਹੋਰ ਪਾਸੇ ਤੁਰਦੇ ਸੀ ਪਰ ਜਦੋਂ ਤੋਂ ਚੌਰੀ ਨੰਦ ਲਾਲ ਜੀ ਨੇ ਪਾਤਰਾ ਚੋਣ ਨਿਸ਼ਾਨ ਤੱਕੜੇ ਹੱਥ ਚ ਲਿਆ ਤੇ ਮੁੜ ਕੇ ਕਿਸੇ ਨੇ ਛੱਡਿਆ ਇਹ ਹੈ ਲੋਕਾਂ ਦਾ ਸਾਹ ਸਵਾਲ ਇਹ ਹੈ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਦੇ ਸੰਕੇਤ ਕਿ ਜਿਸ ਪਾਸੇ ਉਹ ਤੁਰੇ ਸਮਾਜ ਵੀ ਉਹਨਾਂ ਦੇ ਨਾਲ ਤੁਰਿਆ ਇਹ ਉਹਨਾਂ ਦੀ ਇੱਕ ਬਹੁਤ ਵੱਡੀ ਦੇਣ ਹੈ ਜੋ ਸਮੁੱਚੇ ਸਮਾਜ ਨੂੰ ਨਾਲ ਲੈ ਕੇ ਤੁਰੇ ਔਰ ਅਸੀਂ ਉੱਤੇ ਮਾਣ ਕਰ ਸਕਦੇ ਹਾਂ ਸੋ ਅੱਜ ਮੈਂ ਮਹਿਸੂਸ ਕਰਦਾ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਵੀ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਾਬਕਾ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਦੇਖੋ ਪਿਆਰ ਤਾਂ ਸਾਰਿਆਂ ਨਾਲ ਕਰਦੇ ਨੇ ਸਾਡੇ ਮੰਤਰੀ ਸਾਡੇ ਆਗੂ ਸਾਰੇ ਬੈਠੇ ਨੇ ਹੋਰ ਸਾਰੇ ਆਗੂ ਵਰਕਰ ਸਾਰਿਆਂ ਨੂੰ ਪਿਆਰ ਕਰਦੇ ਨੇ ਬਾਦਲ ਸਾਹਿਬ ਪਰ ਮੈਂ ਬਹੁਤ ਹੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਜੇ ਸਭ ਤੋਂ ਵੱਧ ਸਤਿਕਾਰ ਸਭ ਤੋਂ ਵੱਧ ਮਾਣ ਸਭ ਤੋਂ ਵੱਧ ਕੋਈ ਨੇੜਤਾ ਦੇ ਰੂਪ ਦੇ ਵਿੱਚ ਜੇ ਕਿਸੇ ਵਿਅਕਤੀ ਲਈ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇ ਦਿਲ ਦੇ ਵਿੱਚ ਕੋਈ ਥਾਂ ਹੈ ਤਾਂ ਚੌਰੀ ਨੰਦ ਲਾਲ ਜੀ ਦੀ ਔਰ ਅੱਜ ਉਚੇਚੇ ਤੌਰ ਤੇ ਉਹਨਾਂ ਦੇ ਮਨ ਤੇ ਬੜਾ ਰੋਸ ਸੀ ਅੱਜ ਮੈਂ ਕਹਿ ਸਕਦਾ ਕਿ ਸਾਹਿਬ ਸੁਖਬੀਰ ਸਿੰਘ ਬਾਦਲ ਹੋਣਾ ਨਹੀਂ ਆਪ ਅੱਜ ਇਹ ਭੋਗ ਦੀ ਤਰੀਕ ਦਿੱਤੀ ਸੀ ਸਵਾਮੀ ਜੀ ਨੇ ਤੋ ਆਗਿਆ ਲੈ ਕੇ ਪਰ ਸਾਡੇ ਮਨ ਤੇ ਇਸ ਗੱਲ ਦਾ ਅਸਰ ਆ ਕਿ ਕਿਸੇ ਕਾਰਜ ਕਰਕੇ ਕਿਉਂਕਿ ਨੋਮੀਨੇਸ਼ਨ ਹੋ ਰਹੀ ਆ ਉਹ ਨੋਮੀਨੇਸ਼ਨ ਦੀ ਤਰੀਕ ਅੱਜ ਉਹਨਾਂ ਨੇ ਆਪਣੀ ਰੱਖ ਲਈ ਫਿਰੋਜ਼ਪੁਰ ਤੋਂ ਬਠਿੰਡੇ ਤੋਂ ਉਹਨਾਂ ਦੀ ਧਰਮ ਪਤਨੀ ਨੇ ਬਾਦਲ ਸਾਹਿਬ ਨੂੰ ਵਾਰਾਣਸੀ ਜਾਣਾ ਪੈ ਗਿਆ ਮਜਬੂਰੀਆਂ ਸੀ ਸ਼ਾਇਦ ਕਈ ਭੁਲੇਖੇ ਕੋਈ ਹੋਵੇ ਪਰ ਮੈਂ ਫਿਰ ਕਲੀਅਰ ਕਰਦਾ ਕਿ ਸਭ ਤੋਂ ਵੱਧ ਪਿਆਰ
ਸਰਕਾਰ ਜੇ ਕਿਸੇ ਬਾਦਲ ਪਰਿਵਾਰ ਦੇ ਮਨ ਦੇ ਵਿੱਚ ਹੈ ਤਾਂ ਚੌਧਰੀ ਨੰਦ ਲਾਲ ਦੇ ਪਰਿਵਾਰ ਵਿੱਚ ਹੈ। ਮੈਂ ਪਰਿਵਾਰ ਨੂੰ ਇਹ ਕਹਿਣਾ ਚਾਹਾਂਗਾ ਕਿ ਚੌਧਰੀ ਨੰਦ ਲਾਲ ਉਹਨਾਂ ਲੋਕਾਂ ਵਿੱਚੋਂ ਨਹੀਂ ਸੀ ਜਿਹੜੇ ਰਾਜਸੀ ਸੱਤਾ ਹਾਸਲ ਕਰਕੇ ਧਨ ਹਾਸਲ ਕਰਦੇ ਨੇ। ਚੌਧਰੀ ਨੰਦ ਲਾਲ ਦਾ ਸਰਮਾਇਆ ਚੌਧਰੀ ਨੰਦ ਲਾਲ ਦੀ ਕਮਾਈ ਜੇ ਹੈ ਤਾਂ ਲੋਕਾਂ ਦੀ ਸੇਵਾ ਵੀ ਹੈ। ਪਰਿਵਾਰ ਨੂੰ ਇਸ ਗੱਲ ਤੇ ਫਖਰ ਹੋਣਾ ਚਾਹੀਦਾ ਔਰ ਮੈਂ ਇਹ ਵਿਸ਼ਵਾਸ ਦਵਾਂਗਾ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਚੌਧਰੀ ਨੰਦ ਲਾਲ ਜੀ ਨੂੰ ਤਾਂ ਅਸੀਂ ਵਾਪਸ ਨਹੀਂ ਲਿਆ ਸਕਦੇ। ਚੌਧਰੀ ਨੰਦ ਲਾਲ ਜੀ ਦੇ ਪਰਿਵਾਰ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਵਾਮੀ ਚੇਤਨਾਨੰਦ ਜੀ ਮਹਾਰਾਜ ਜੀ ਤੇ ਇਹਨਾਂ ਦੀ ਸਾਰੀ ਸੰਸਥਾ ਦਾ ਤਾਂ ਹੱਥ ਹੈ ਹੀ ਹੈ। ਪਰ ਉਹ ਤੋਂ ਬਾਅਦ ਜੇ ਕਿਸੇ ਦਾ ਰਾਜਸੀ ਪਾਰਟੀਆਂ ਚੋਂ ਰਾਜਸੀ ਨੇਤਾਵਾਂ ਚੋਂ ਜੇ ਹੱਥ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ। ਬੱਚਿਆਂ ਨੂੰ ਪਰਿਵਾਰ ਨੂੰ ਇਸ ਗੱਲ ਦਾ ਹਮੇਸ਼ਾ ਵਿਸ਼ਵਾਸ ਹੋਣਾ ਚਾਹੀਦਾ ਕਿ ਅੱਜ ਭਾਵੇਂ ਅਸੀਂ ਚੌਧਰੀ ਸਾਹਿਬ ਨੂੰ ਨਹੀਂ ਲਿਆ ਸਕੇ ਵਾਪਸ ਨਾ ਲਿਆ ਸਕਦਾ ਕੋਈ ਜੋ ਇੱਥੋਂ ਚਲਿਆ ਗਿਆ ਪਰ ਪਰਿਵਾਰ ਨੂੰ ਇਹ ਘਾਟ ਅਸੀਂ ਮਹਿਸੂਸ ਨਾ ਹੋਵੇ ਇਹ ਅਸੀਂ ਪਾਰਟੀ ਪੂਰਾ ਤਨਦੇਹੀ ਨਾਲ ਕੋਸ਼ਿਸ਼ ਕਰੇਗੀ ਔਰ ਇਸ ਪਰਿਵਾਰ ਦੀ ਸੇਵਾ ਪਾਰਟੀ ਹਮੇਸ਼ਾ ਲੋਕਾਂ ਦੀ ਸੇਵਾ ਲਈ ਔਰ ਪੰਜਾਬੀਆਂ ਦੀ ਸੇਵਾ ਲਈ ਇਸ ਪਰਿਵਾਰ ਦੀ ਸੇਵਾ ਹਮੇਸ਼ਾ ਲੈਂਦੀ ਰਹੇਗੀ। ਇਹ ਮੈਂ ਪਾਰਟੀ ਵੱਲੋਂ ਜ਼ਿੰਮੇਵਾਰੀ ਨਾਲ ਬਾਦਲ ਪਰਿਵਾਰ ਵੱਲੋਂ ਬਾਦਲ ਸਾਹਿਬ ਵੱਲੋਂ ਤੇ ਤੁਹਾਨੂੰ ਵਿਸ਼ਵਾਸ ਦਵਾਉਣਾ ਪਰਿਵਾਰ ਨੂੰ। ਸੋ ਅੱਜ ਮੈਂ ਮਹਿਸੂਸ ਕਰਦਾ ਕਿ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਇਹ ਅਸਹਿ ਤਰੀਕਾ ਇਹ ਸਦਮਾ ਵੀ ਹੈ ਬੱਚਿਆਂ ਲਈ ਪਰਿਵਾਰ ਲਈ ਸਾਡੇ ਸਾਰਿਆਂ ਲਈ। ਪਰ ਇੱਕ ਗੱਲ ਅੱਜ ਸਾਨੂੰ ਸਾਰਿਆਂ ਨੂੰ ਸਿੱਖਣ ਦੀ ਵੀ ਹੈ ਕਿਉਂਕਿ ਅੱਜ ਸਾਡੇ ਰਿਸ਼ਤੇ ਟੁੱਟ ਰਹੇ ਨੇ। ਪੱਛਮੀ ਸੱਭਿਆਚਾਰ ਦਾ ਅਸਰ ਵੀ ਆ, ਪਦਾਰਥਵਾਦ ਦਾ ਅਸਰ ਵੀ ਆ, ਭੈਣ ਭਰਾ ਦਾ ਰਿਸ਼ਤਾ, ਸੱਸ ਨੂੰਹ ਦਾ ਰਿਸ਼ਤਾ ਔਰ ਨਾਲ ਭਰਜਾਈ ਦਾ ਰਿਸ਼ਤਾ, ਇਹ ਰਿਸ਼ਤੇ ਅੱਜ ਤਰੇੜਾਂ ਆ ਰਹੀਆਂ ਨੇ ਕਿਤੇ ਨਾ ਕਿਤੇ। ਪਰ ਜੇ ਕਿਸੇ ਨੇ ਇਹਨਾਂ ਰਿਸ਼ਤਿਆਂ ਦੀ ਜਾਂਚ ਸਿੱਖਣੀ ਹੋਵੇ ਤਾਂ ਚੌਧਰੀ ਨੰਦ ਲਾਲ ਦੇ ਪਰਿਵਾਰ ਤੋਂ ਸਿੱਖੀ ਜਾ ਸਕਦੀ ਆ। ਚੌਧਰੀ ਨੰਦ ਲਾਲ ਇਹ ਹੋਰ ਗੱਲਾਂ ਤੋਂ ਤਾਂ ਕੁਛ ਕਿਤੇ ਰਹੇ ਰਹੇ ਸੀ ਪਰ ਆਖਰੀ ਸਮੇਂ ਪਿਛਲੇ ਸਮੇਂ ਤੋਂ ਜਦੋਂ ਉਹਨਾਂ ਨੂੰ ਇੱਕ ਖਤਰਨਾਕ ਪੇਟ ਹੋਣਾ ਪਿਆ ਬਿਮਾਰੀ ਤੋਂ, ਜਿਸ ਤਰ੍ਹਾਂ ਬੱਚਿਆਂ ਨੇ ਸੇਵਾ ਕੀਤੀ, ਉਹਨਾਂ ਦੇ ਸਪੁੱਤਰਾਂ ਨੇ ਰਾਮਪਾਲ ਨੇ, ਅਸ਼ੋਕ ਜੀ ਨੇ ਔਰ ਸਾਡੀ ਧੀ ਸੁਨੀਤਾ ਜੀ ਨੇ ਔਰ ਖਾਸ ਤੌਰ ਤੇ ਪੋਤਰੇ ਰਮਨ ਨੇ, ਮੈਂ ਕਹਿੰਦਾ ਪਰਛਾਵਾਂ ਵੀ ਬੰਦੇ ਦਾ ਉੱਧਰ ਉੱਧਰ ਸ਼ਾਇਦ ਹੋ ਜਾਵੇ ਪਰ ਰਮਨ ਨੇ ਚੌਧਰੀ ਨੰਦ ਲਾਲ ਦੇ ਨਾਲ ਸਾਥ ਨਿਭਾਇਆ ਤੇ ਮੇਰੇ ਮਨ ਤੇ ਇੱਕ ਬਹੁਤ ਵੱਡਾ ਡੂੰਘਾ ਅਸਰਾ ਸੱਚੀ ਗੱਲ ਜਾਂ ਤਾਂ ਮੇਰੇ ਮਾਤਾ ਜੀ ਦੀ ਜਦੋਂ ਸਵਰਗ ਸੁਧਾਰ ਗਏ ਸੀ, ਮੈਂ ਆਖਰੀ ਸਮੇਂ ਕਿਤੇ ਦਿੱਲੀ ਜਾਣਾ ਪਿਆ, ਮੈਂ ਉਸ ਸਮੇਂ ਥੋੜ੍ਹਾ ਜਿਹਾ ਲੇਟ ਹੋਇਆ ਉਹ ਚਲਾਉਣਾ ਕਰ ਗਈ। ਇਸੇ ਤਰ੍ਹਾਂ ਕੁਦਰਤੀ ਮੇਰੇ ਮਨ ਤੇ ਅਸਰ ਆ ਕਿ ਚੌਧਰੀ ਨੰਦ ਲਾਲ ਜੀ ਹਸਪਤਾਲ ਦੇ ਵਿੱਚ ਸੀ, ਸੁਨੀਤਾ ਜੀ ਨੂੰ ਮੈਂ ਪੁੱਛਿਆ, ਇਹ ਕਹਿੰਦੇ ਹਸਪਤਾਲ ਗਏ ਨੇ, ਮੈਂ ਕਿਹਾ ਮੈਂ ਮੋਹਾਲੀ ਸਵੇਰੇ ਮਿਲ ਕੇ ਆਵਾਂਗਾ। ਮੈਂ ਟਾਈਮ ਵੀ ਰੱਖ ਲਿਆ, ਕੁਦਰਤੀ ਵਿਸਾਖੀ ਦਾ ਦਿਨ ਸੀ, ਮੈਂ ਮੱਥਾ ਟੇਕਣ ਚਲਿਆ ਗਿਆ ਤੇ ਮੱਥਾ ਟੇਕ ਕੇ ਅਸੀਂ ਜਦੋਂ ਉਦੋਂ ਖਬਰ ਆ ਗਈ ਕਿ ਚੌਧਰੀ ਸਾਹਿਬ ਨਹੀਂ ਰਹੇ। ਸੋ ਮਨ ਤੇ ਕਈ ਗੱਲਾਂ ਐਸੀਆਂ ਅਸਰ ਕਰ ਜਾਂਦੀਆਂ ਕਿ ਜੇ ਪਹਿਲਾਂ ਉੱਧਰ ਚਲੇ ਜਾਂਦੇ ਸ਼ਾਇਦ ਅੱਜ ਵੀ ਸਮੇਂ ਤੋਂ ਗੱਲਾਂ ਕਰ ਲੈਂਦੇ। ਸੋ ਮੈਂ ਇਹ ਕੁਦਰਤ ਦਾ ਭਾਣਾ, ਪਰਮਾਤਮਾ ਦਾ ਭਾਣਾ, ਮੈਂ ਵਾਰ ਵਾਰ ਪਰਿਵਾਰ ਨੂੰ ਇਸ ਗੱਲ ਦਾ ਦਿਲਾਸਾ ਵੀ ਦੇਣਾ, ਵਿਸ਼ਵਾਸ ਵੀ ਦਵਾਉਣਾ ਕਿ ਪਰਿਵਾਰ ਸਾਡਾ ਆਪਣਾ ਪਰਿਵਾਰ ਆ ਔਰ ਇਸ ਪਰਿਵਾਰ ਦੀ ਸੇਵਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਰਦਾ ਰਹੇਗਾ ਕਿਉਂਕਿ ਸਾਡੇ ਮਨ ਤੇ ਇਸ ਗੱਲ ਦਾ ਅਸਰ ਆ ਕਿ ਜੇ ਝੰਡਾ ਪੰਥ ਦਾ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨਾਲ ਬੁਲੰਦ ਕੀਤਾ ਤਾਂ ਚੌਧਰੀ ਸਾਹਿਬ ਨੇ ਕੀਤਾ ਔਰ ਉਹਨਾਂ ਦੀ ਦਮਦਾਰ ਸਮੁੱਚੇ ਸਮਾਜ ਨੇ ਇਸ ਝੰਡੇ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਸੋ ਉਸ ਨੂੰ ਅਸੀਂ ਕਦੇ ਹੁਣ ਨੀਵਾਂ ਨਹੀਂ ਪੈਣ ਦੇਵਾਂਗੇ ਔਰ ਉਹਨਾਂ ਦੀ ਕੀਤੀ ਸੇਵਾ ਨੂੰ ਅਸੀਂ ਕਦੇ ਰੰਗੌਲਿਆਂ ਨਹੀਂ ਜਾਣ ਦੇਵਾਂਗੇ। ਸੋ ਮੈਂ ਇਸ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ, ਇਸ ਪਰਿਵਾਰ ਨਾਲ ਸਾਡੇ ਜਾਤੀ ਜਮਾਤੀ ਰਿਸ਼ਤਿਆਂ ਹੋਣ ਦੇ ਨਾਤੇ, ਭਾਵੇਂ ਸਵਾਮੀ ਚੇਤਨਾਨੰਦ ਜੀ ਨੇ ਬੇਨਤੀ ਵੀ ਕੀਤੀ ਆ ਕਿ ਪ੍ਰਸ਼ਾਦਾ ਪਾਣੀ ਛਾ ਕੇ ਜਾਣ ਸਾਰੇ ਔਰ ਅੱਜ ਦੇਖੋ PGI ਨੂੰ ਵੀ ਜਿਹੜਾ ਅੱਜ ਲੰਗਰ ਜਾ ਰਿਹਾ ਮਰੀਜ਼ਾਂ ਨੇ ਪਰਿਵਾਰ ਨੇ ਉਹਦੀ ਵੀ ਸੇਵਾ ਦੇ ਰਹੀ ਆ, ਇਹ ਪਹਿਲਾਂ ਵੀ ਕਰਦੇ ਰਹੇ ਨੇ, ਇਕੱਲਾ ਲੰਗਰ ਨਹੀਂ ਭੇਜਦੇ ਬਲਕਿ ਹੱਥੀ ਵੀ ਜਾ ਕੇ ਸੇਵਾ ਕਰਦੇ ਮੈਂ ਦੇਖੇ ਨੇ ਚੰਡੀਗੜ੍ਹ PGI ਜਾ ਕੇ। ਸੋ ਇਹ ਬਹੁਤ ਸੇਵਾਦਾਰ ਪਰਿਵਾਰ ਹੈ ਜਿਹਨਾਂ ਦਾ ਲੋਕੀ ਅੱਜ ਨਹੀਂ ਲਿਆ ਪਰ ਉਹਨਾਂ ਦੀ ਸਿੱਖਿਆਵਾਂ ਲੈਣ
ਅੱਜ ਲੋੜ ਹੈ। ਸੋ ਮੈਂ ਜਿੱਥੇ ਸਮੁੱਚੀ ਸਾਧ ਸੰਗਤ ਨੂੰ ਪ੍ਰਸ਼ਾਦਾ ਛਕਣ ਦੀ ਬੇਨਤੀ ਕਰਦਾ, ਉੱਥੇ ਮੈਂ ਆਪਣੇ ਪਾਰਟੀ ਦੇ ਸਾਡੇ ਆਗੂ ਸਾਹਿਬਾਨ ਚਿੰਮਾ ਸਾਹਿਬ, ਵਾਸ ਸਾਹਿਬ ਔਰ ਸੁਰਿੰਦਰ ਸਿੰਘ ਜੀ ਭੁਲਿਆ ਰਾਠਾ ਸਾਹਿਬ ਬਰਗੇਰੀਆ, ਰਾਜਕੁਮਾਰ ਜੀ ਰਾਜਨਗਰ ਨਕਲੀ ਜੀ, ਬਿਮਲ ਜੀ ਚੇਅਰਮੈਨ ਸਾਹਿਬ ਔਰ ਤਰਲੋਚਨ ਸਿੰਘ ਚੇਅਰਮੈਨ ਸਾਹਿਬ ਰੱਖੜ ਸਾਹਿਬ ਔਰ ਚੌਹਾਨ ਸਾਹਿਬ ਔਰ ਦੂਜੇ ਸਾਰੇ ਪਾਰਟੀ ਆਗੂ ਨੂੰ ਬੇਨਤੀ ਕਰਾਂਗਾ ਕਿ ਪਾਰਟੀ ਵੱਲੋਂ ਉਹਨਾਂ ਦੇ ਵੱਡੇ ਸਪੁੱਤਰ ਰਾਮਪਾਲ ਜੀ ਨੂੰ, ਜੋ ਸਾਡਾ ਇੱਕ ਰਿਵਾਜ ਹੈ, ਸਾਡਾ ਇੱਕ ਪਰੰਪਰਾ ਹੈ ਕਿ ਵੱਡੇ ਸਪੁੱਤਰ ਨੂੰ ਪਰਿਵਾਰ ਦੇ ਵਿੱਚੋਂ ਦਸਤਾਰ ਦੇ ਕੇ ਔਰ ਅਸੀਂ ਸਤਿਕਾਰ ਦਿੰਦੇ ਹਾਂ। ਉਹ ਸੇਵਾ ਦਾ ਸਤਿਕਾਰ ਦਾ ਜੋ ਪਾਰਟੀ ਵੱਲੋਂ ਹੈ ਅਸੀਂ ਸਾਰੇ ਉਹਨਾਂ ਨੂੰ ਅਰਪਣ ਕਰਾਂਗੇ। ਸੋ ਮੈਂ ਸਾਰਿਆਂ ਵੱਲੋਂ ਬੇਨਤੀ ਕਰਦਾ ਕਿ ਇੱਕ ਵਾਰ ਫਿਰ ਉਸ ਮਹਾਨ ਵਿਅਕਤੀ ਨੂੰ ਅਸੀਂ ਮਾਨਤੀਆਂ ਜਗਾਈਆਂ ਦੇ ਵਿੱਚੋਂ ਸ਼ਰਧਾ ਸਤਿਕਾਰ ਭੇਟ ਕਰਕੇ ਔਰ ਪ੍ਰਸ਼ਾਦਾ ਚੱਕ ਕੇ ਜਾਈਏ। ਸੋ ਬਹੁਤ ਬਹੁਤ ਧੰਨਵਾਦ। ਸਤਿ ਸਹਾਏ, ਸਤਿ ਸਹਾਏ, ਸਤਿ ਸਹਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਹੋਰ ਸ਼ੋਕ ਸੰਦੇਸ਼ ਪਹੁੰਚੇ ਹਨ, ਉਹਨਾਂ ਦੇ ਨਾਮ ਇਸ ਤਰ੍ਹਾਂ ਚੌਧਰੀ ਜਗਿੰਦਰ ਸਿੰਘ ਮੀਲੋ, ਦੇਵੀਗੜ੍ਹ ਗੁਰਜਰ ਸਮਾਜ ਬਟਾਲਾ, ਔਰ ਸ਼੍ਰੀ ਵਿਨੋਦ ਜੀ ਚੇਨੀ, ਔਰ ਗੁਜਰ ਜਿਨ੍ਹਾਂ ਦੇ ਨਾਲ ਹਰ ਇੱਕ ਵਿਅਕਤੀ ਨੂੰ ਇਹੀ ਕਹਿਣਾ ਕਿ ਮੇਰਾ ਨਾਮ ਨਾਮ ਯਾਦ ਸੀ ਤੁਹਾਨੂੰ ਸਾਰਿਆਂ ਦੇ ਹਰ ਪਿਆਰੇ ਮਿਲਦਾ ਸੀ, ਜਿਨ੍ਹਾਂ ਬਾਰੇ ਗੁਰੂ ਸਾਹਿਬ ਦੀ ਫਲ ਬਾਣੀ ਦਾ ਵਿਚਾਰ ਹੈ, ਜਦ ਮਨ ਬਦਲ ਮੈਂ ਨਾਮੀ ਜਨ ਪਰਉਪਕਾਰੀ ਆਏ, ਮਹਾਨ ਪਰਉਪਕਾਰੀ ਆਤਮਾ ਚੌਧਰੀ ਨੰਦ ਰਾਜ ਜੀ, ਜਿਹੜੇ ਸਾਰੀਆਂ ਪਾਰਟੀਆਂ ਜਿਹਨਾਂ ਦੇ ਇਸ ਪੌਦੇ ਉੱਤੇ ਉਹਨਾਂ ਦੀ ਅੰਤਿਮ ਅਰਦਾਸ ਨੂੰ ਸ਼ਾਮਿਲ ਹੋ ਕਰਕੇ, ਚਾਹੇ ਕੋਈ ਸਮਾਜ ਸੇਵੀ ਹਨ, ਚਾਹੇ ਧਾਰਮਿਕ ਗਤੀਵਿਧੀਆਂ ਹਨ, ਚਾਹੇ ਸਿਆਸੀ ਪਾਰਟੀਆਂ ਹਨ, ਸਾਰਿਆਂ ਨੂੰ ਸਾਰਿਆਂ ਨੇ ਆ ਕਰਕੇ ਜਨਮ ਸਾਹਿਬ ਨੂੰ ਆਪਣੇ ਵੱਲੋਂ ਉਨਤੀ ਸ਼ਰਧਾਂਜਲੀ ਭੇਟ ਕੀਤੀ ਹੈ। ਕਿਸੇ ਮਹਾਨ ਵਿਦਵਾਨ ਦਾ ਵਿਚਾਰ ਹੈ, ਹਜ਼ਾਰਾਂ ਸਾਲ ਨਾਲ ਆਪਣੀ ਰੈਲੀ ਦੀ ਖਲੋਤੀ ਹੈ, ਬੜੀ ਮੁਸ਼ਕਲ ਸੰਖਿਆ ਵਿੱਚ ਹੋਵੇ ਦਿਆ ਪੈਦਾ, ਹਜ਼ਾਰਾਂ ਸਾਲ ਬਾਅਦ ਇਹੋ ਜਿਹੇ ਵਿਅਕਤੀ ਇਸ ਸੰਸਾਰ ਵਿੱਚ ਆਉਂਦੇ ਹਨ, ਉਹਨਾਂ ਦੀ ਯਾਦ ਵਿੱਚ ਮਹਾਂਪੁਰਖਾਂ ਦੀ ਬਾਣੀ ਸੰਤ ਬਾਬਾ ਗਰੀਬ ਦਾਸ ਉਹਨਾਂ ਦੀ ਪਾਵਨ ਬਾਣੀ ਦੇ ਭੋਗ ਪਾਏ ਗਏ। ਨਹੀਂ
ਸਭ ਨੇ ਜੋ ਸੰਸਾਰ ਅਸੀਂ ਸਭ ਨੇ ਰਾਮ ਨਾਮ ਰੂਪੀ ਸ਼ਰਧਾ ਫੁੱਲ ਅਰਪਿਤ ਕਰਨੇ ਹਾਂ। ਪਹਿਲੇ ਮੈਂ ਬੋਲਾਂਗਾ ਅਤੇ ਬਾਅਦ ਤੁਸੀਂ ਸਾਰਿਆਂ ਨੇ ਇਹ ਰਾਮ ਸ਼ਬਦ ਦਾ ਉਚਾਰਨ ਕਰਕੇ ਉਹਨਾਂ ਨੂੰ ਭੇਟਾ ਕਰਨੀ ਹੈ। ਹਰੇ ਰਾਮ ਹਰੇ ਰਾਮ ਰਾਮ ਹਰੇ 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 ਰਾਮ ਹਰੇ ਰਾਮ ਰਾਮ ਹਰੇ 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 ਰਾਮ ਹਰੇ ਆ
आचार्य श्री बंदीशोर साहेब जानी पावन पवित्र कल्याणकारी अमृतमय गुरबाणी मेरे परम पूज्य प्रातः स्मरणीय सतगुरु पुरी वाली ब्रह्मजोत श्री गुरुदेव महाराज जी परम श्रद्धेय परमादरणीय सभी महापुरुष सतगुरुदेव बंदीशोर साहेब पुरी वाले ने इस पावन पवित्र राम सरमोक्ष का विचारे हुए प्रिय बंधु माताओं देवी जमें कि असी सारे ही जानू हाँ सतगुरु बंदीशोर साहेब पुरी वाले ने परम सेवक साढ़े बाबा गुरु जी महाराज रखे वाले ने परम सेवक स्वर्गीय चौधरी नंद लाल जी जेड़े कि कुछ दिन पहला अचानक ही अपने पंच भौतिक शरीर का त्याग करते हुए उस परम पिता परमात्मा के स्वरूप निश्चित हो चुके ने उन्होंने लीन हो चुके ने उन्होंने परिवार के वालों विशेष करके सतगुरु महाराज पुरी वालियां की गुरगद्दी परंपरा वालों सतपुरश कवि साहब महाराज आचार्य श्री गरीबदास महाराज जी की यह पवित्र बाणी के आदि अंत के सवे को ही पाठ अमृत वरस रहा है ते होनी कुछ समय पहला उन्होंने उस पवित्र पुण्य आत्मा के निमित्त इस सतगुरां की पवित्र बाणी का भोग पाया है। परिवार वालों ही हवन करवाया गया ते परिवार वालों ही जो है पीजीआई मरीजा वास्ते उन्होंने गार्जना लंगर भी भेजा गया ते परिवार लिए भी कुछ राशि दान भी की गई। मैं थोड़ा सारा ज़्यादा समय नहीं लेना क्योंकि काफ़ी देर तो बहुत दूर दूर तो चल के स्वर्गीय चौधरी नंद लाल जी ने उस प्रेम की खिच के कारण तुसी इत्थे आके गर्मी दे विच गुरुआं दे दरबार च बैठे हो लेकिन साढ़े जिन्हें भी पूर्व वक्तावान ने भावें कोई भी पार्टी के सी उन्होंने अपना प्रेम और उन्होंने महानता से उन्होंने परोपकार साढ़े सामने वर्णन किया है। साढ़े आदरणीय महापुरशों ने भी बौड़ी साहब तो आए हुए दयालदास जी पुज स्वामी जी जो कि बाबा सरबनदास जी के संयोग शिष्य अनंतपुर साहब तो आए हुए बाबा संत जी और भी साढ़े दिलों धाम तो आए हुए पुज स्वामी हरबंस लाल ब्रह्मचारी जी के महापुरशों ने ते बाकी तक पार्टियां के जिन्हें भी समाज सेविया ने उस महान पुण्य आत्मा लई ते मैं भी थोड़े नाल उन्होंने कुछ फुल भेट कर रहा हूँ। कहा गया है कबीर साहब जी की वाणी का श्लोक है कि संत मरे भगत मरे संत मरे भगत मरे क्या रोई है जो अपने कर जाए। संत मरे भगत मरे क्या रोई है जो अपने कर जाए। रोई है साकट बापरे जो हाटो हाट बिकाए। ये बाबा कबीर साहब जी जो है कि साड़ी इस मत के मूल ने और बाबा कबीर साहब जी के ही स्वरूप बाबा गरीबदास जी की वाणी का भोग पाया गया है। तो कबीर साहब जी ने साफ किया है कि संत मरे या भगत मरे क्या रोई है। संतकृष्ट के बीच आप साढ़े मन के बीच मोह जागता है और मोह अज्ञानता का कारण होता है लेकिन दुनियावी तौर पर कबीर साहब जी सानू यह संदेश दे रहे हैं कि कोई संत या भगत या परोपकारी जीव जड़ा है वह मरता नहीं
ਮਗਨ ਹੋ ਜਾਂਦਾ ਹੈ। ਉਹ ਦੁਨੀਆਂ ਤੇ ਕਦੇ ਮਰਿਆ ਨਹੀਂ ਕਰਦਾ। ਆਪ ਦੁਨੀਆਂ ਦੀ ਭਾਸ਼ਾ ਚ ਅਸੀਂ ਬੋਲ ਦਿੰਦੇ ਹਾਂ ਕਿ ਫਲਾਂ ਆਦਮੀ ਮਰ ਗਿਆ, ਜਾਂ ਫਿਰ ਸਾਡੇ ਇਸ ਸੰਸਥਾ ਦੇ ਬਹੁਤ ਹੀ ਹਰਮਨ ਪਿਆਰੇ ਸਵਰਗੀ ਚੌਧਰੀ ਨੰਦ ਲਾਲ ਜੀ, ਉਹਨਾਂ ਦਾ ਸਰੀਰ ਸ਼ਾਂਤ ਹੋ ਗਿਆ। ਲੇਕਿਨ ਇਹ ਸਾਡੇ ਦੁਨਿਆਵੀ ਤੌਰ 'ਤੇ ਇਹ ਸਾਨੂੰ ਕਹਿਣਾ ਪੈਂਦਾ ਹੈ। ਲੇਕਿਨ ਜੋ ਇਨਸਾਨ ਦੇ ਸ਼ੁਭ ਕਰਮ ਹੁੰਦੇ ਨੇ ਉਹ ਕਦੇ ਮਰਦੇ ਨਹੀਂ, ਪਰ ਕਦੇ ਵੀ ਸਰੀਰ ਵੀ ਮਰਦਾ, ਲੇਕਿਨ ਨਾਲ ਜਿਹੜਾ ਹੈ ਆਤਮਾ ਕਦੇ ਨਹੀਂ ਮਰਦੀ, ਸਰੀਰ ਮਰਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਲੋਕ ਆਇਆ ਹੈ ਕਿ ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਸ, ਇਹ ਕਰਮ ਅਨੁਸਾਰ ਸਾਨੂੰ ਕੱਪੜਾ ਸਰੀਰ ਮਿਲਿਆ ਹੈ। ਇਹ ਕੱਪੜਾ ਗੁਰੂ ਸਾਹਿਬ ਨੇ ਸਾਹਿਬ ਨੇ ਸਾਨੂੰ ਸਾਫ਼ ਕਹਿ ਦਿੱਤਾ ਹੈ ਕਿ ਇਹ ਕੱਪੜਾ ਹੈ, ਕੁਛ ਸਮੇਂ ਨਾ ਮਿਲੇ, ਕੋਈ ਇਸ ਨੂੰ ਗੰਦਾ ਕਰ ਲੈਂਦਾ ਹੈ ਔਰ ਕੋਈ ਇਸ ਨੂੰ ਜਿਹੜਾ ਹੈ ਪਵਿੱਤਰ ਰੱਖਦਾ। ਕਬੀਰ ਜੀ ਨੇ ਕਿਹਾ ਕਿ ਮੈਂ ਆਪਣੇ ਕੱਪੜੇ ਨੂੰ ਜੋ ਮੈਂ ਲਿਆ ਸੀ ਔਰ ਜੋ ਉਹਦੀ ਉਸ ਚਤਰੀ ਨੂੰ ਸਾਫ਼ ਹੀ ਸੰਸਾਰ ਤੋਂ ਲੈ ਆਇਆ। ਇਹ ਸਾਫ ਸਾਨੂੰ ਸੰਦੇਸ਼ ਮਿਲਦਾ ਹੈ ਗੁਰੂ ਸਾਹਿਬਾਂ ਦੀ ਬਾਣੀ ਤੋਂ ਕਿ ਆ ਅਸੀਂ ਆਪਣੇ ਜੀਵਨ 'ਚ ਜੋ ਕਰਮ ਕਰਦੇ ਨੇ ਉਹੀ ਸਾਡੀ ਜੀਵਨ ਦਾ ਕਿਸਮਤ ਬਣ ਜਾਂਦੀ ਹੈ ਔਰ ਉਹ ਕਰਮ ਹੀ ਸਾਡਾ ਤਪ ਹੈ ਔਰ ਉਸ ਕਰਮ ਨੂੰ ਅਸੀਂ ਸੋਚ ਵਿਚਾਰ ਕੇ ਜੋ ਜੀਵ ਕਰਦਾ ਹੈ ਉਸ ਦੇ ਫਲ ਦਾ ਉਸਨੂੰ ਨਿਸ਼ਚਿਤ ਹੀ ਪੂਰਨ ਫਲ ਉਸਨੂੰ ਪ੍ਰਾਪਤ ਹੁੰਦਾ। ਭੈਣ ਭਾਈ, ਪਤੀ ਪਤਨੀ, ਰਿਸ਼ਤੇਦਾਰ, ਦੁਆਰ, ਉਪਾਰ, ਮਕਾਰ, ਇਹ ਸਾਡੇ ਸਰੀਰ ਦੇ ਕੇਵਲ ਸਰੀਰ ਤੱਕ ਹੀ ਸੀਮਤ ਹੈ। ਲੇਕਿਨ ਸਰੀਰ ਤੋਂ ਬਾਅਦ ਜੋ ਸਾਡੇ ਚੰਗੇ ਮਾੜੇ ਕਰਮ ਨੇ ਉਹ ਸਾਡੇ ਨਾਲ ਜਾਂਦੇ। ਸ਼ਾਸਤਰ ਵੀ ਪ੍ਰਮਾਣ ਹੈ, ਚਲਮ ਚਿੱਤਮ, ਚਲਮ ਬਿੱਤਮ, ਚਲਮ ਜੀਵਨ ਯੌਵਨਮ, ਚਲਾ ਚਲੇ ਸੰਸਾਰੇ ਧਰਮ ਇੱਕ ਨਿਸ਼ਚਿਤ। ਇਹ ਜਿਹੜਾ ਸਰੀਰ ਹੈ ਇਹ ਨਸ਼ਵਰ ਹੈ, ਨਾਸ਼ਵਾਨ ਹੈ, ਜੀਵਾਤਮਾ ਕਦੇ ਮਰਦੀ। ਕਬੀਰ ਸਾਹਿਬ ਜੀ ਨੇ ਸਾਫ਼ ਆਪਣੀ ਬਾਣੀ 'ਚ ਕਿਹਾ ਹੈ ਕਿ ਮਰ ਮਰ ਗਿਆ ਸਰੀਰ, ਇਹ ਸਰੀਰ ਮਰਦਾ ਹੈ ਔਰ ਸਰੀਰ ਦੇ ਲਈ ਵਿਆਖਿਆ ਬਹੁਤ ਕੁਛ ਹੈ ਲੇਕਿਨ ਸਮੇਂ ਨਹੀਂ ਲੈਣਾ। ਤੁਸੀਂ ਬਹੁਤ ਦੇਰ 'ਤੇ ਬੈਠੇ ਹੋ, ਤੁਸੀਂ ਉਹਨਾਂ ਦੇ ਪ੍ਰੇਮ ਦੇ ਬੰਦੇ ਬੈਠੇ ਹੋ, ਕਈਆਂ ਨੂੰ ਕੋਈ ਜ਼ਰੂਰੀ ਕੰਮ ਸੀ ਚਲੇ ਗਏ ਲੇਕਿਨ ਉਹ ਵੀ ਪ੍ਰੇਮ ਕਰਕੇ ਆਏ ਸੀ। ਲੇਕਿਨ ਸਰੀਰ ਦੇ ਲਈ ਕਿਹਾ ਹੈ ਕਿ ਸਰੀਰ ਇਹ ਪੰਜ ਤੱਤਵਾਂ ਦਾ ਬਣਿਆ ਹੋਇਆ ਸਰੀਰ ਹੈ ਜੋ ਅਸੀਂ ਚੁੱਕੀ ਲਈ ਸਾਡੀ ਜੀਵਾਤਮਾ ਘੁੰਮਦੀ ਹੈ। ਇਹ ਇੱਕ ਕਿਰਾਏ ਦਾ ਸਰੀਰ ਹੈ, ਕਿਰਾਏ ਦਾ ਮਕਾਨ ਹੈ ਔਰ ਕੁਛ ਸਮੇਂ ਲਈ ਮੋਹਲਤ ਦਿੱਤੀ ਗਈ। ਉਹਦੇ ਵਿੱਚ ਜੋ ਵਿਅਕਤੀ ਅੱਛੇ ਕਰਮ ਕਰਕੇ ਬਾਜੀ ਮਾਰ ਜਾਂਦਾ ਹੈ ਉਹ ਇਸ ਸੰਸਾਰ ਨੂੰ ਜਿੱਤ ਜਾਂਦਾ ਹੈ। ਮਨ ਜੀਤੇ ਜਗ ਜੀਤ, ਜਗ ਨੂੰ ਜਿੱਤਣ ਦਾ ਉਹ ਵਿਅਕਤੀ ਆਪਣੇ ਉਸ ਲਕਸ਼ ਦੀ ਪ੍ਰਾਪਤੀ ਕਰ ਲੈਂਦਾ ਹੈ ਜੋ ਆਪਣੇ ਕਰਮਾਂ ਨੂੰ ਸਹੀ ਰੱਖਦਾ ਹੈ। ਜੋ ਕਰਮ ਸਹੀ ਨਾ ਰੱਖਦਾ ਉਸਦਾ ਜੀਵਨ ਜਗ ਨੂੰ ਤੱਕ ਹੀ ਜਿੱਤਣਾ, ਉਹ ਤਾਂ ਆਪਣੇ ਪਰਿਵਾਰ ਨੂੰ ਵੀ ਨਹੀਂ ਜਿੱਤ ਸਕਦਾ। ਮੈਂ ਲੰਬਾ ਨਹੀਂ ਵਿਆਖਿਆ ਕਰਦਾ ਲੇਕਿਨ ਇਹ ਗੱਲ ਮੈਂ ਜਦੋਂ ਸਾਡੇ ਸਵਾਮੀ ਜੀ ਨੇ ਵੀ ਵਿਆਖਿਆ ਕੀਤੀ ਹੈ ਕਿ ਸਵਾਮੀ ਜੀ ਦੱਸ ਰਹੇ ਸੀ ਦਿਆਲਦਾਸ ਜੀ ਔਰ ਸੰਤ ਜੀ ਵੀ ਦੱਸ ਰਹੇ ਸੀ, ਬ੍ਰਹਮਚਾਰੀ ਜੀ ਵੀ ਦੱਸ ਰਹੇ ਸੀ ਅਤੇ ਸਾਡੇ ਸਮਾਜ ਸੇਵੀ ਵੀ ਸਾਰੇ ਦੱਸ ਰਹੇ ਸੀ ਕਿ ਚੌਧਰੀ ਸਾਹਿਬ ਜੀ ਜਿਨ੍ਹਾਂ ਨੇ ਆਪਣੇ ਜੀਵਨ 'ਚ ਇੱਕ ਜ਼ਮੀਨ ਤੋਂ ਉੱਠ ਕਰ ਔਰ ਜ਼ਮੀਨ ਤੱਕ ਹੀ ਰਹੇ, ਉਹਨਾਂ ਨੇ ਕਿਸੇ ਪਦ ਨੂੰ ਪ੍ਰਾਪਤ ਕਰਕੇ ਕਿਸੇ ਗੱਲ ਦਾ ਮਾਣ ਨਹੀਂ। ਮੈਨੂੰ ਵੀ 25-30 ਸਾਲ ਤੋਂ ਉਹਨਾਂ ਦੇ ਨਾਲ ਜਿਹੜਾ ਵਿਵਹਾਰ ਕਰਨ ਦਾ ਮੌਕਾ ਮਿਲਿਆ ਉਹ ਹਰ ਵਿਅਕਤੀ ਨੂੰ ਉਹ ਇੱਕ ਸਾਦਗੀ ਦੇ ਨਾਲ ਖਿੱਚ ਲੈਂਦੇ ਸੀ। ਆਮ ਵਿਅਕਤੀ ਅਸੀਂ ਸੁਣਦੇ ਹੁੰਦੇ ਸੀ ਜਦੋਂ ਕਿਤੇ ਮੇਰੇ ਕੋਲ ਉੱਠ ਕੇ ਚੌਧਰੀ ਸਾਹਿਬ ਨੇ ਚਲੇ ਜਾਣਾ ਤਾਂ ਲੋਕਾਂ ਨੇ ਮੈਨੂੰ ਕਹਿਣਾ ਕਿ ਇਹ ਤਾਂ ਫੱਕਰ ਹੈ, ਇਸ ਤੋਂ ਕੋਈ ਉਹ ਗੱਲ ਨਹੀਂ ਹੈ, ਜੋ ਮਨ ਵਿੱਚ ਹੈ ਉਹੀ ਮੁਕਤੀ ਹੈ। ਸ਼ਾਸਤਰੀ ਦੀ ਇਹ ਗੱਲ ਕਹਿੰਦਾ ਹੈ ਕਿ ਮਨਸਾ ਪਾਛਾ ਕਰਨਾ, ਜੀਵ ਇਨਸਾਨ ਦੇ ਜੀਵਨ ਦੇ ਵਿੱਚ ਜੇਕਰ ਮਨਸਾ ਪਾਛਾ ਕਰਨ ਦਾ ਤਿੰਨੋਂ ਗੱਲਾਂ ਸਟੇਟ ਲਾਈਨ 'ਚ ਹੋ ਜਾਂਦੀਆਂ, ਭਾਵ ਅਰਥ ਮਨਸਾ ਕਹਿੰਦੇ ਜੋ ਮਨ ਵਿੱਚ ਹੈ, ਪਾਛਾ ਕਹਿੰਦੇ ਉਹ ਮੂੰਹ 'ਤੇ ਹੋਣੀ ਚਾਹੀਦੀ, ਉਹ ਜਿਹੜੀ ਮੂੰਹ 'ਤੇ ਹੈ ਉਹ ਕਿਰਿਆ 'ਚ ਹੋਣੀ ਚਾਹੀਦੀ, ਉਹਨੂੰ ਅਸੀਂ ਕਿਰਿਆ ਅਨੁਵਿਤ ਕਰੀਏ। ਕਹਿੰਦੇ ਉਹ ਵਿਅਕਤੀ ਹਮੇਸ਼ਾ ਆਪਣੀ ਜ਼ਿੰਦਗੀ 'ਚ ਕਾਮਯਾਬ ਹੁੰਦਾ।
ਇਹ ਸੂਤਰ ਹੈ ਸਾਡੇ ਵੇਦ ਤੇ ਸ਼ਾਸਤਰ ਤੇ ਗੁਰਬਾਣੀਆਂ ਦਾ। ਜਿੰਨੇ ਵੀ ਧਾਰਮਿਕ ਗ੍ਰੰਥ ਨੇ ਕਿ ਮਨ ਦੇ ਵਿੱਚ ਹੈ ਉਹ ਅਸੀਂ ਬਾਣੀ ਤੇ ਲਿਆਈਏ ਔਰ ਬਾਣੀ ਤੋਂ ਜੋ ਅਸੀਂ ਉਹਦੇ ਚ ਉਹਨੂੰ ਪੂਰਾ ਕਰੀਏ ਫਿਰ ਉਹ ਇੱਕ ਕਿਸਮ ਦਾ ਤਪ ਹੀ ਬਣਦਾ। ਮੈਂ ਜੋ ਸਮਝਦਾ ਹਾਂ ਕਿ ਚੌਧਰੀ ਸਾਹਿਬ ਜੀ ਦੇ ਮਨ ਚ ਜੋ ਹੁੰਦਾ ਸੀ ਔਰ ਉਹੀ ਉਹ ਬਾਣੀ ਤੇ ਲਿਆਂਦੇ ਸੀ ਔਰ ਬਾਣੀ ਚ ਉਹ ਹੁੰਦਾ ਸੀ ਉਹੀ ਉਹ ਜਿਹੜਾ ਹੈ ਵਿਵਹਾਰ ਚ ਲਿਆਂਦੇ ਸੀ। ਇਸੇ ਕਰਕੇ ਉਹਨਾਂ ਦੇ ਉੱਤੇ ਗੁਰੂਆਂ ਦੀ ਬੜੀ ਕਿਰਪਾ ਸੀ। ਮੇਰੇ ਗੁਰਦੇਵ ਕੰਵਰ ਵਾਲੇ, ਮੈਂ ਜ਼ਿਆਦਾ ਨਹੀਂ ਸਮਾਂ ਲੈਣਾ, ਮੈਨੂੰ ਤੁਹਾਡੇ ਸਮੇਂ ਦਾ ਧਿਆਨ ਹੈ। ਗੁਰਦੇਵ ਕੰਵਰ ਵਾਲੇ ਜਦੋਂ ਉਹਨਾਂ ਦੇ ਨਾਲ ਮੈਂ ਚੱਲਣਾ ਚ ਰਹਿੰਦਾ ਹੁੰਦਾ ਸੀ ਤੇ ਉਹਨਾਂ ਨੇ ਕਹਿਣਾ ਵੀ ਚੌਧਰੀ ਸਾਹਿਬ ਨੂੰ ਬੁਲਾਓ, ਚੌਧਰੀ ਸਾਹਿਬ ਨੂੰ ਜਿਸ ਵੇਲੇ ਟੈਲੀਫੋਨ ਜਾਣਾ, ਜਿੱਥੇ ਵੀ ਜੋ ਕੰਮ ਕਰਦੇ ਹੋ ਉਹਨਾਂ ਨੇ ਉੱਥੇ ਹੀ ਛੱਡ ਕੇ ਤੁਰਦੇ। ਕਈ ਵਾਰ ਗੁਰੂਆਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਦੇਖੋ ਜਦੋਂ ਮਹਾਰਾਜ ਜੀ ਦਾ ਸੁਨੇਹਾ ਆ ਜਾਂਦਾ ਹੈ ਫਿਰ ਉਹ ਸਾਰੇ ਕੰਮ ਛੱਡ ਕੇ ਤੁਰਦੇ। ਦੇਖੋ ਇਸ ਗੱਲ ਤੋਂ ਆਪਾਂ ਸਿੱਖਿਆ ਲਈ ਕਿ ਗੁਰੂ ਦਾ ਸੰਦੇਸ਼ ਜਿਹੜਾ ਹੈ ਉਹ ਅਕਾਲ ਪੁਰਖ ਦਾ ਸੰਦੇਸ਼ ਹੈ। ਅਕਾਲ ਪੁਰਖ ਉਹਨੂੰ ਕਹਿੰਦੇ ਨੇ ਜਿਹਦਾ ਕਦੇ ਨਾਸ਼ ਨਹੀਂ ਹੁੰਦਾ, ਉਹਨੂੰ ਚਾਹੇ ਅਕਾਲ ਕਹਿ ਦੋ ਚਾਹੇ ਅਵਿਨਾਸ਼ੀ ਕਹਿ ਦੋ ਔਰ ਕਦੇ ਚਾਹੇ ਉਹਨੂੰ ਅਸੀਂ ਅਮਰ ਕਹਿ ਦਈਏ। ਵੱਖ ਵੱਖ ਭਾਸ਼ਾਵਾਂ ਦੇ ਵਿੱਚ ਅਸੀਂ ਆਪਣੇ ਆਪ ਦਾ ਜਿਹੜਾ ਉਸ ਪ੍ਰਯੋਗ ਕਰਦੇ ਹਾਂ। ਵਕਤੂ ਪਿੱਛਾ ਪਰ ਇੱਛਾ, ਵਕਤੂ ਪਿੱਛਾ ਜਿਹੜੀ ਹੈ ਬੋਲਣ ਵਾਲੇ ਤੇ ਡਿਪੈਂਡ ਹੁੰਦੀ ਹੈ ਉਹ ਕਿਹੜਾ ਸ਼ਬਦ ਪ੍ਰਯੋਗ ਕਰਦਾ ਹੈ। ਲੇਕਿਨ ਮੈਂ ਇਹ ਗੱਲ ਦੇਖੀ ਕਿ ਉਹਨਾਂ ਜਦੋਂ ਵੀ ਉਹ ਸੰਦੇਸ਼ ਕਰਨਾ ਤਾਂ ਉਹ ਮੈਨੂੰ ਸ਼ਲੋਕ ਯਾਦ ਆ ਜਾਣਾ। ਹੁਣ ਵੀ ਬੈਠੇ ਬੈਠੇ ਸ਼ਲੋਕ ਆ ਗਿਆ ਉਹ ਯਾਦ ਮੈਨੂੰ, ਜਦੋਂ ਤੁਸੀਂ ਸਾਰੇ ਉਹਨਾਂ ਦੀ ਉਪਮਾ ਕਰਦੇ ਸੀ। ਕਥਨੀ ਔਰ ਕਰਨੀ 'ਚ ਕੋਈ ਅੰਤਰ ਨਹੀਂ ਸੀ, ਜਦੋਂ ਉਹਨਾਂ ਨੂੰ ਬੁਲਾਉਣਾ ਤਾਂ ਉਹ ਉਸ ਹੁਕਮ ਕੀ ਮੰਨਦੇ ਸੀ, ਉਹ ਪਰਮਾਤਮਾ ਦਾ ਹੁਕਮ ਮੰਨਦੇ ਸੀ। ਮੰਨੇ ਹੁਕਮ ਕਿਹਾ ਗਿਆ ਬਾਣੀ 'ਚ, ਮੰਨੇ ਹੁਕਮ ਹੋਵੇ ਪਰਮਾਣ ਤਾਂ ਖਸਮੇ ਦਾ ਮਹਿਲ ਪਾਏ ਸੀ। ਜਿਹੜੇ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਉਸ ਰਾਮ ਦਾ, ਰਹੀਮ ਦਾ, ਵਦੀ ਛੋੜ ਦਾ, ਉਸਦਾ ਉਹ ਟਾਸਰਾ ਲੈ ਕੇ ਉਸਦੇ ਹੁਕਮ ਦੀ ਪਾਲਣਾ ਕਰਦਾ ਹੈ। ਭਾਵੇਂ ਅੱਜ ਸਾਡੇ ਸਮਾਜ 'ਚ ਬਹੁਤ ਬੜੀ ਅਰਾਜਕਤਾ ਫੈਲ ਗਈ, ਭਾਵੇਂ ਸਾਡੇ ਸਮਾਜ ਦੇ ਵਿੱਚ ਬਹੁਤ ਊਚ ਨੀਚਤਾ ਦਾ ਫਰਕ ਪੈ ਗਿਆ, ਭਾਵੇਂ ਸਾਡੇ ਸਮਾਜ ਜਿਹੜਾ ਹੈ ਇੱਕ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਈਰਸ਼ਾ ਦੁਸ਼ ਦੀ ਲਹਿਰ ਚੱਲ ਪਈ ਹੈ, ਪੱਛਮੀ ਦੇਸ਼ਾਂ ਦਾ ਸਾਡੇ ਦੇਸ਼ 'ਤੇ ਹਮਲਾ ਹੋ ਰਿਹਾ, ਲੇਕਿਨ ਗੁਰੂਆਂ ਦੀ ਬਾਣੀ ਉਸ ਹਮਲੇ ਦਾ ਟਾਕਰਾ ਕਰਦੀ ਹੈ। ਗੁਰੂਆਂ ਦੀ ਬਾਣੀ, ਵੇਦ ਦੇ ਸ਼ਾਸਤਰ, ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਸ ਅਰਾਜਕਤਾ ਦਾ ਜਿਹੜੀ ਹੈ ਉਸਨੂੰ ਨਸ਼ਟ ਕਰਦੀ ਹੈ। ਜੇਕਰ ਅਸੀਂ ਉਸਦਾ ਉਹ ਟਾਸਰਾ ਲੈਂਦੇ, ਇਹ ਸੋਚਣਾ ਇਨਸਾਨ ਦੇ ਲਈ ਇੱਕ ਹੋਰ ਗੱਲ ਹੋ ਜਾਂਦੀ ਹੈ ਕਿ ਬਈ ਪ੍ਰਦੂਸ਼ਣ ਵੱਧ ਗਿਆ, ਪਾਵਰ ਅਰਾਜਕਤਾ ਵੱਧ ਗਈ, ਲੋਕ ਆਪਣਾ ਨਿਯਮ ਛੱਡਦੇ ਚਲੇ ਜਾ ਰਹੇ ਹੈ, ਲੋਕ ਛੱਡਦੇ ਜਾ ਰਹੇ ਹੈ, ਲੇਕਿਨ ਸਾਨੂੰ ਆਪਣੇ ਜੋ ਗੁਰੂਆਂ ਦਾ ਨਿਯਮ ਅਤੇ ਬਾਣੀ ਦਾ ਉਪਦੇਸ਼ ਹੈ ਉਸ ਨੂੰ ਜ਼ਰੂਰ ਜਿਹੜਾ ਅਟੂਟ ਚੌਧਰੀ ਸਾਹਿਬ ਦੀ ਤਰ੍ਹਾਂ ਲੈ ਕੇ ਚੱਲੀਏ ਤਾਂ ਨਿਸ਼ਚਿਤ ਹੀ ਅਸੀਂ ਵੀ ਆਪਣੇ ਜੀਵਨ 'ਚ ਆਪਣੀ ਮੰਜ਼ਿਲ ਦੀ ਪ੍ਰਾਪਤੀ ਕਰ ਸਕਦੇ। ਮੈਂ ਜਦੋਂ ਪਹਿਲੀ ਵਾਰ ਸੁਣਿਆ ਮੈਂ ਸਮੇਟਣ ਲੱਗਿਆ ਬਾਣੀ, ਕਿਉਂਕਿ ਥੋੜ੍ਹਾ ਹਲਚਲ ਹੋ ਗਈ ਸੀ। ਮੈਂ ਸੋਚਿਆ ਕਿ ਚਲੋ ਇਹ ਚੀਜ਼ ਨਹੀਂ ਦੇਣੀ, ਪੰਗੇ 'ਚ ਬੈਠਣਾ ਇਹ ਨਹੀਂ ਚੀਜ਼ ਦੇਣੀ, ਮਨਾ ਕਰਨਾ ਉਹਨਾਂ ਨਾਲ ਘੋਰਨਾ ਵੀ ਤੂੰ ਇੱਦਾਂ ਕਿ ਮੇਰੇ 'ਤੇ ਪ੍ਰਤੀਬੰਧ ਲਾਉਣਾ, ਕੋਈ ਐਸੀ ਗੱਲ ਨਹੀਂ, ਲੇਕਿਨ ਮੈਂ ਠੀਕ ਹਾਂ। ਲੇਕਿਨ ਬੱਚੇ ਦਾ ਇਹ ਸਵਾਬ ਸੀ ਕਿ ਬਜ਼ੁਰਗ ਸਾਡੇ ਬਾਬਾ ਜੀ ਠੀਕ ਰਹਿਣ, ਸਵਸਥ ਅਤੇ ਠੀਕ ਰਹਿਣ, ਸਵਸਥ ਠੀਕ ਰਹੇਗਾ ਉਹ ਸਮਾਜ ਦੀ ਸੇਵਾ ਹੋਰ ਕਰੇ। ਇਸੀ ਤਰ੍ਹਾਂ ਹੋਰ ਪਰਿਵਾਰ ਦੇ ਸੰਬੰਧ ਹੈ, ਰਾਮਪਾਲ ਜੀ ਹੈ, ਅਸ਼ੋਕ ਜੀ ਹੈ ਔਰ ਸੰਗੀਤਾ ਲੜਕੀ ਹੈ, ਇਹਦਾ ਤਾਂ ਸੁਭਾਅ ਹੀ ਹੈ ਕਿ ਹਰ ਵਿਅਕਤੀ ਨੂੰ ਅਟੈਂਡ ਕਰਨਾ, ਹਰ ਵਿਅਕਤੀ ਦੇ ਨਾਲ ਨਾਲ ਵਿਵਹਾਰ ਕਰਨਾ, ਕਿਉਂਕਿ ਉਹਨਾਂ ਨੇ ਇਹ ਸਾਰੇ ਸੰਸਕਾਰ ਇਹਨਾਂ ਨੂੰ ਪਾਏ। ਅਤੇ ਮੈਂ ਇਹ ਸਮਝਦਾ ਹਾਂ ਕਿ ਜੋ ਕੁਛ ਵੀ ਉਹਨਾਂ ਨੇ ਇਸ ਸੰਸਾਰ ਦੇ ਵਿੱਚ ਆਪਣੇ ਸਰੀਰ ਨੇ ਲੈ ਜੋ ਕਰਮ ਕੀਤਾ, ਜੋ ਮੈਂ ਸ਼ੁਰੂ ਕੀਤਾ ਸੀ ਤੁਹਾਡੇ ਨਾਲ ਗੱਲ, ਉਹ ਕਰਮ ਦਾ ਹਿਸਾਬ ਉਹਨਾਂ ਨੇ ਪਿਛਲਾ ਵੀ ਅੱਛਾ ਕੀਤਾ ਸੀ ਔਰ ਉਹਨਾਂ ਨੇ ਇਸ ਵੇਲੇ ਵੀ ਉਹ ਅੱਛਾ ਕਰਕੇ ਗਏ ਹੈ। ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿੰਨੀ ਕਿੰਨੀ ਦੂਰਾਂ ਤੋਂ ਸੌਖ ਸੰਦੇਸ਼ ਆ ਰਹੇ ਹੈ, ਕੋਈ ਉੱਤਰ ਪ੍ਰਦੇਸ਼ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ, ਪੰਜਾਬ ਤੋਂ ਆ ਹੀ ਰਿਹਾ, ਹਿਮਾਚਲ ਤੋਂ ਆ ਰਿਹਾ। ਸਵੇਰੇ ਮੇਰੇ ਕੋਲ ਹਿਮਾਚਲ ਤੋਂ ਲੋਕ ਆਏ, ਮੈਂ ਕਿਹਾ ਤੁਸੀਂ ਕਿੱਥੋਂ ਆਏ, ਕਹਿੰਦੇ ਮੈਂ ਲਾਲਾਗੜ੍ਹ ਤੋਂ ਆਇਆ ਇਸ MLA ਦੀ ਜਿੱਦੀ ਨੂੰ, ਮੇਰਾ ਸੌਖਾ ਜਿਸ ਤਰ੍ਹਾਂ ਦਾ ਬਹੁਤ ਤੇਜ਼। ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਸੰਦੇਸ਼, ਲੋਕ ਸੰਦੇਸ਼ ਲਗਾਤਾਰ ਹੀ ਆ ਰਹੇ। ਇਹ ਉਹਨਾਂ ਦਾ ਵਿਵਹਾਰ ਅਤੇ ਉਹਨਾਂ ਦੀ ਸਾਦਗੀ, ਉਹਨਾਂ ਦਾ ਇੱਕ ਅੱਛਾ ਵਿਵਹਾਰ ਜੀਵਨ, ਜਿਹੜਾ ਪਰਉਪਕਾਰ ਜੀਵਨ, ਉਹ ਸਾਨੂੰ ਖਿੱਚਦਾ ਹੈ। ਅਸੀਂ ਸਿੱਖਿਆ ਲਈਏ ਕਿ ਅਸੀਂ ਵੀ ਉਹਨਾਂ ਦੇ ਜੀਵਨ ਤੋਂ ਕੁਛ ਲੈ ਕੇ ਆਪਣੇ
ਸਫਲ ਕਰਨ ਦੀ ਕੋਸ਼ਿਸ਼ ਕਰੀਏ ਔਰ ਆਪਣੀ ਜੀਵਾਤਮਾ ਨੂੰ ਜਿਹੜਾ ਹੈ ਪਰਮਾਤਮਾ ਨਾਲ ਆਤਮ ਸਾਥੀ ਕਿਉਂਕਿ ਸੰਸਾਰ ਵਿੱਚ ਪਲ ਘੜੀਆਂ ਸਾਰੇ ਹੀ ਚੰਗੀਆਂ ਹੁੰਦੀਆਂ ਲੇਕਿਨ ਕੁਛ ਐਸੇ ਪਲ ਹੁੰਦੇ ਨੇ ਸੰਕ੍ਰਾਂਤ ਹੈ ਮੱਸਿਆ ਹੈ ਪੂਰਨਮਾਸੀ ਹੈ ਗੁਰੂਆਂ ਦੇ ਪਰਬ ਨੇ ਇਹ ਸਾਰੀਆਂ ਘੜੀਆਂ ਨੂੰ ਸ਼ੁਭ ਮੰਨਿਆ ਗਿਆ ਔਰ ਜਦੋਂ ਅਸੀਂ ਕੋਈ ਅਵਤਾਰ ਦਿਵਸ ਤੇ ਕੋਈ ਸਰੀਰ ਛੱਡਦਾ ਹੈ ਉਹਦਾ ਇੱਕ ਇਸ਼ਾਰਾ ਹੁੰਦਾ ਹੈ ਕਿ ਜੀਵਾਤਮਾ ਪੁੰਨਿਆ ਹੈ ਔਰ ਜਾਂ ਕੋਈ ਅੱਛੀ ਸ਼ੁਭ ਘੜੀ ਤੇ ਕੋਈ ਜਿਵੇਂ ਵਿਸਾਖੀ ਦਾ ਸ਼ੁਭ ਪਵਿੱਤਰ ਮੰਨਿਆ ਗਿਆ ਸੰਕ੍ਰਾਂਤ ਦਾ ਦਿਨ ਹੁੰਦਾ ਹੈ ਇਹ ਬਹੁਤ ਬੜਾ ਸ਼ੁਭ ਦਿਨ ਹੈ ਔਰ ਚੌਲੀ ਸਾਹਿਬ ਨੇ ਦੋ ਪਰਬ ਲਏ ਇੱਕ ਤਾਂ ਰਾਮ ਨੌਮੀ ਦਾ ਲਿਆ ਤੇ ਇੱਕ ਨਾਲ ਹੀ ਵਿਸਾਖੀ ਦਾ ਲਿਆ ਬੋਲੋ ਮਨੀਸ਼ ਔਰ ਇਹ ਕੋਈ ਸਧਾਰਨ ਗੱਲ ਨਹੀਂ ਇਹੋ ਜਿਹੀਆਂ ਪੁਨਾਤਮਾ ਇਹੋ ਜਿਹੇ ਦਿਨ ਪ੍ਰਾਪਤ ਹੋਇਆ ਕਰਦੇ ਤੇ ਮੈਂ ਹੋਰ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਮੈਂ ਇਹ ਜ਼ਰੂਰ ਕਹਾਂਗਾ ਜਿੱਥੇ ਉਹਨਾਂ ਨੇ ਪਾਰਟੀ ਦੇ ਲਈ ਇੰਨਾ ਬੜਾ ਕੰਮ ਕੀਤਾ ਚਾਰ ਵਾਰ MLA ਇਸ ਬੱਲਾਚੰਦ ਜਿਹੜਾ ਕੰਸਟੀਟਿਊਸੀ ਤੋਂ ਉਹਨਾਂ ਨੇ ਔਰ ਉਹ ਤੋਂ ਪਹਿਲਾਂ ਵੀ ਉਹ ਸੇਵਾ ਕਰਦੇ ਰਹੇ ਪਾਰਟੀ 'ਚ ਔਰ ਨਾਲ ਹੀ ਉਹਨਾਂ ਨੇ ਜਿਹੜਾ ਹੈ ਇਸ ਸੰਸਥਾ ਦੀ ਬਰਾਬਰ ਸੇਵਾ ਕੀਤੀ ਕਦੇ ਵੀ ਮਹਾਰਾਜ ਜੀ ਦੇ ਸਰੀਰ ਜਾਣ ਨਾਲ ਗੁਰੂ ਮਹਾਰਾਜ ਦੇ ਸਰੀਰ ਜਾਣ ਨਾਲ ਉਹਨਾਂ ਨੇ ਬਾਅਦ ਦੇ ਵਿੱਚ ਵੀ ਉਸੇ ਤਰ੍ਹਾਂ ਸਾਡੇ ਨਾਲ ਮਿਲੀ ਵਿਵਹਾਰ ਰੱਖਿਆ ਬੜਾ ਹੀ ਅੱਛਾ ਉਹਨਾਂ ਦਾ ਸੁਭਾਅ ਸੀ ਜਿਹੜਾ ਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਪਿਓ ਦੇ ਨਾਲ ਕੋਈ ਵਿਵਹਾਰ ਰੱਖਦਾ ਹੈ ਪੁੱਤ ਦੇ ਨਾਲ ਫਰਕ ਪੈ ਜਾਂਦਾ ਲੇਕਿਨ ਚੌਧਰੀ ਸਾਹਿਬ ਨੇ ਮੈਨੂੰ ਲੱਗਿਆ ਕਿ ਉਹਨਾਂ ਨੇ ਮੈਨੂੰ ਮਹਿਸੂਸ ਨਾ ਹੋਵੇ ਉਹਨਾਂ ਦਾ ਜਾਣਾ ਉਹਨਾਂ ਨਾਲੋਂ ਉਸ ਸਮੇਂ ਨਾਲੋਂ ਵੀ ਵੱਧ ਜਿਹੜਾ ਉਹਨਾਂ ਨੇ ਅੱਛਾ ਵਿਵਹਾਰ ਕੀਤਾ ਇਹਦੇ 'ਚ ਕੋਈ ਸ਼ੱਕ ਨਹੀਂ ਸੰਸਥਾ ਦੇ ਲਈ ਜਦੋਂ ਵੀ ਕਿਸੇ ਸਮੇਂ ਲੋੜ ਪਈ ਉਹਨਾਂ ਨੇ ਆਪਣੇ ਕੰਮ ਨੂੰ ਛੱਡ ਕੇ ਪਹਿਲਾਂ ਸੰਸਥਾ ਦਾ ਕੰਮ ਕੀਤਾ ਤੇ ਮੈਂ ਉਹ ਨਾਲ ਕੁਛ ਕਹਿੰਦੇ ਹੋਏ ਪਾਰਟੀ ਦੇ ਵਿੱਚ ਪਾਏ ਹੋਏ